दोस्तों जय हिंद, थोड़ा जोश ना, जय हिंद, जय हिंद। हाँ जी दोस्तों, गल ये है कि मैजिक बारे बहुत सारे परंपरा लिखे पाए जाते हैं समाज के, जादू जिन्हों आप कहने। कोई की करता है कि हवा चो कोई सेब पैदा कर देता है, कोई चैनी पैदा कर देता है, कोई होर इस तरह के। मैं ज्यादा एग्जाम्पल सारे पढ़े लिखे हो, मतलब शॉर्ट ची आप गल करांगे। तो हुंदा की है कि जादू एक कला है, ठीक है, एक कला के रूप में दिखाया जाए किसी कोई इतराज नहीं होना चाहिए, क्योंकि कला के वक् वक् रूप ने, जिवें संगीत है, गाना, होर अलग तरह के गेम हो गई। पर जदों जादू के नाम से किसी को बुद्धू बनाया जाता है, किसी को ठगिया जाता है, तो उत्थे फिर असी जिहड़े पढ़े लिखे लोग हाँ, आप जिवें भी बैठे हाँ, तो साडा यह फर्ज बन जाता है, समाजिक मतलब फर्ज बनता अपना कि आप उस चीज का विरोध करिए। मैं थोड़ा एक छोटी जी गल सारिया गल आ जाएगी, एक ही गल कह कि दुनिया का सब तो वड्डा जिहड़ा जादू है ना अज तक का, जिन्हें भी अज तक वड्डे वड्डे शंकर सम्राट जिन्हें मर्जी होए है जादूगर, सब तो वड्डा जादू है दसां नौहां की किरत कमाई करना। उस तो वड्डा जादू अज तक दुनिया से नहीं पैदा होया। एक स्विच ऑन किया सानू गर्मी लग रही, पसीनो पसीने से होए पए हां, एसी ऑन हो गया, बिल्कुल ठंडा माहौल हो गया, जून के विच जनवरी का एहसास आ गया, ठीक है, यह भी एक जादू है, ठीक है। असं कंप्यूटर का स्विच ऑन करते हैं, असं इंग्लैंड बैठे बंदे नाल फेस टू फेस गलबात कर सकते हैं, जादू है। मेरे कहने का मतलब यह है कि हर वो चीज़ जिहड़ी सानू लगता असंभव है तो जिहड़ा बंदा उन्हूं कर जांदा है उन्हूं जादूगर कहा जांदा है। अज असं इस प्रोग्राम की छवां रोशन करते हैं। मैं जीवन सर नूं रिक्वेस्ट करांगा कि वो प्लीज एक मिनट वास्ते साडे कोल आउण। क्लैबिंग बच्चे, अगर मैं तो ये कहा कि मैं सोना पैदा कर सकता या पैसे पैदा कर सकता तो तुम लगेगा ना कि चंबी गल है, ठीक है। मेरे को एक जादू की छड़ी है, मैं इस जादू की छड़ी नाल इस जिहड़ी बच की सवाह है उस उपर जादू बोलांगा। जादू भी कई तरह का होंदा, जिवें कोई गिली गिली शू कह दिंदा है, कोई अपने आम ही मदारियां दे सी चुर रोटी चक कह दिंदे सीगे, ठीक है, अगर मतलब अलग अलग उहदे चीज गल्लां होंदियां करन। मेरे कोल जादू है, मैं जो मर्जी बोल दियां, ए बी सी, एक दो तीन, जय हिंद, जिउंदे रहो, खुश रहो, कुछ भी बोल दियां, ठीक है, जो मैं मैसेज करना है वह मैं कर लैं, ठीक है। ये तुसीं सर छमा रोशन की, तुहाडा थैंक यू। हुण मैं जादू की छड़ी है उपर घुमाई, ये मैं कोशिश की कि मैं जादू कर सक। खाली आप छड़ी घुमाई, तुसी खाली तुहानू पहले वो दिखाई अपनी कौली, तो उस तो बाद आप एक फ्लावर पैदा कर दिता। मैं अपने बारे थोड़ी जी जानकारी दे दिया, प्रोफेशनली मैं वीडियो एडिटर हाँ, मतलब मैंने तुसी जादू करना समझ लो, पता नहीं मैं तुहाडे कोल बाद पैसे मंगूंगा, मैं तां करके गल दस रहा, ठीक है। तो मेरा नाल नाल ये एक समाजिक सेवा की मैं जिम्मेवारी लई हुई है कि मैं लोगों को अवेयर करदा कि मैजिक एक्चुअली की है, कि कितने तुसी ठगे ना जाओ, ठीक है जी। मनोरंजन प्लस ज्ञान ये मेरा सब्जेक्ट। उदा ही मैं हार के उपर एक मैजिक ट्रिक तैयार किया, मेरे को इस तरह के तीन चार तैयार किए हुए गोल सर्कल ने। मैं इन्हों की करांगा कि मैं मेहमान ज़्यादा आ गए तो ये कट के एक दे दो हार तैयार कर देंगे। जादूगर होंगे ना कोई भी, चाहे मैं चाहे कोई होर है, वो थोड़े देखते देखते धोखा कर जाते हैं, तुम्हें ध्यान नहीं रहता, यह ध्यान रखियो मैं धोखा कितने कर रहा, ठीक है। सारे का ध्यान मेरे बच्चे, जोर नाल बोलो मेरे बच्चे, कोई साहब तो नहीं लै रहा, सारे ही लै रहे हैं, चलो फिर ठीक है। तो ये हार एक दे दो कर दिते, आप किसी का भी इस तरह करके स्वागत कर दें। मैं जिवें तुहाडे सामने वो एक दे दो कट के बनाए ना, उवें मैं तुहानू अनाज विच कट लगा के देता, ठीक है, एवं ही तुसीं इहनूं अगे अगे कटदे जाओ। सीजर अपने कोल होर हुंदी तां आपां होर इक नाल नाल कटा लैंदे, पर चलो जल्दी जल्दी करो मैडम, तुसीं भी धोखा ना करना, ठीक है, सीधे सीधे कटदे जाना। नाम की है तुहाडा? निर्मल, ठीक है जी। निर्मल जी तुसीं सानूं एक दे दो पीस कीते जिवें मैं कीते सीगे, ठीक है, ये लगभग अपना मिशन कंप्लीट है। एक पीस तुसीं लै जाओ, एक मैनूं दे दिओ, एक
क्लैपिंग होनी चाहिए थी मेरे ख्याल। देखो मैं तुहाडे सामने एक पीस इन्हां नूं दित्ता जिहदे मैं एक दे दो पीस बनाए। तुसीं सेंटर तों ही कट्टिया सी, कोई धोखा तां नहीं कीता, ना ही तुहाडे कोल कोई गम सी कि तुसीं इक्को पीस बना सको, है ना। चलो हो सकदा तुसीं धोखा कर लिया होवे जां मैं तुहानूं पहले समझा लिया होवे। आपां इक होर तजरबा करदे आं। की नाम है तुहाडा? सीमा राणी। वेरी गुड, मेरी सिस्टर दा नाम भी सीमा राणी है। आ देखो जिवें उन्हां ने कट्टिया ना उवें एवें जल्दी जल्दी नाल तुसीं कटदे जाओ तां कि आपां अगले ट्रिक दे उपर आ सकीए। ਇਹ ਜੀਵਨ ਸਰ ਮੈਂ ਅੱਜ ਸੁਬਹ ਹੀ ਨਵਾਂ ਟ੍ਰਿਕ ਤਿਆਰ ਕੀਤਾ ਅੱਜ ਸੁਬਹ ਹੀ। ਥੋੜੀ ਦੇਰ ਪਹਿਲੇ ਮੈਂ ਆਉਂਦੇ ਆਉਂਦੇ ਮੇਰੇ ਦਿਮਾਗ ਵਿੱਚ ਇੱਕ ਗੱਲ ਆਈ ਤੇ ਮੈਂ ਉੱਥੋਂ ਚਾਟ ਖਰੀਦ ਕੇ ਗਮ ਲੈ ਕੇ ਤਿਆਰ ਕੀਤਾ। ਮੈਂ ਕਿਹਾ ਚਲੋ ਬੱਚਿਆਂ ਨੂੰ ਆਪਾਂ ਇੱਕ ਨਵੀਂ ਚੀਜ਼ ਦਿਖਾਉਂਦੇ ਹਾਂ। ਇਸ ਤੋਂ ਪਹਿਲੇ ਮੈਂ ਇਹ ਕਿਸੇ ਵੀ ਸਟੇਜ ਦੇ ਉੱਪਰ ਟ੍ਰਿਕ ਨਹੀਂ ਕੀਤਾ। ਇਹ ਫਸਟ ਟਾਈਮ। ਹਾਂਜੀ ਇਹ ਕਿਸ ਨੰਬਰ ਦੇ मीन्स देखो मैं कट्टे तो दो अलग अलग पीस बने, ठीक है। उदा ही गोल सर्कल निर्मल ने कट्टे तो एक लंबा सर्कल बन गया, ठीक है। उस तरह जो सीमा ने यह कट्टे तो एक सर्कल के दूसरा सर्कल आ गया। यह मेरे को एक खाली बर्तन है, ठीक है। सारे देख रहे हैं, किसी को कोई डाउट है तो आके चेक कर सकता। असं सोनिया कहते हैं कि ये इहदे विच एक अग बाल के कागज़ के उपर एक नवा ट्रिक तुहानूं मैं दिखाने जा रहा, ठीक है जी। थैंक यू। हुण अपने कोले की है कि एक खाली बर्तन के विच एक पेज नूं आपां अखबार नूं अग लगा दित्ती। सारयां ने ध्यान रखना, ठीक है जी। हुण इस नूं आपां एक ढक्कन दे नाल बंद कर दित्ता, ठीक है। तो हुण जिहड़ा बर्तन आपां अग बाली सी कि खाली बर्तन दे विच ਉਹ ਮੈਂ ਇਹਦਾ ਟੱਕਣ ਚੱਕਣ ਲੱਗਿਆ। ਤੁਸੀਂ ਸਾਰਿਆਂ ਨੇ ਧਿਆਨ ਦੇਣਾ, ਇਹ ਜਿੰਨੀ ਦੇਰ ਤੁਹਾਡੀਆਂ ਤਾੜੀਆਂ ਵੱਜਦੀਆਂ ਰਹਿਣਗੀਆਂ ਰੀਵਨ ਚੱਲਦਾ ਰਹੇਗਾ, ਠੀਕ ਹੈ ਜੀ। ਤਾਂ ਇਹ ਆਪਾਂ ਇੱਕ ਖਾਲੀ ਬਰਤਨ ਦੇ ਵਿੱਚੋਂ ਇੰਨਾ ਕੁਛ ਕਿੱਦਾਂ ਹੋਇਆ, ਠੀਕ ਹੈ, ਇਹ ਸਾਰਾ ਤੁਹਾਡਾ ਸੋਚਣ ਦਾ ਸਬਜੈਕਟ ਹੈ। ਉਸ ਸਬਜੈਕਟ ਦੇ ਉੱਪਰ ਆਪਾਂ ਅੱਗੇ ਡਿਟੇਲ ਨਾਲ ਗੱਲਬਾਤ ਕਰਾਂਗੇ। ਮੇਰੇ ਕੋਲ ਇਹ ਮਸ਼ੀਨ ਹੈ, ਇਸ ਮੈਜਿਕ ਦਾ ਨਾਮ ਹੈ ਪੈਸੇ ਦੁੱਗਣੇ ਕਰਨ ਵਾਲੀ ਮਸ਼ੀਨ। ਹਾਂਜੀ, ਜਿਨ੍ਹਾਂ ਜਿਨ੍ਹਾਂ ਨੂੰ ਜ਼ਰੂਰਤ ਹੈ, ਜੇਬ 'ਚ ਆਪਣੇ ਪੈਸੇ ਕੱਢੋ, 100, 200, 500, 1000, ਉਹ ਅਸੀਂ ਦੁੱਗਣੇ ਕਰਦੇ ਜਾਵਾਂਗੇ। ਜੇ ਮੈਨੂੰ ਕੋਈ 5 ਦਾ ਨੋਟ ਦੇਵੇਗਾ ਤਾਂ ਮੈਂ 10 ਦਾ ਬਣਾ ਦਿਆਂਗਾ, 10 ਦਾ ਦੇਵੇਗਾ ਤਾਂ 20 ਦਾ ਬਣਾ ਦਿਆਂਗਾ, 20 ਦਾ ਦੇਵੇਗਾ ਤਾਂ, ਹਾਂਜੀ 20 ਦਾ ਦੇਵੇਗਾ ਤਾਂ। जीवन सर मैनूं लगदा तुहाडे कोल ना काफी अमीर अमीर घरां दे बच्चे आउंदे आ, क्योंकि ना क्या तो यह गया कि पैसों की जरूरत सारियां नूं ही है, तो रुपया सिर्फ 300 इकट्ठा होया। मैं तो कहा मैं वापस सारी ठगी मार के लै जाऊंगा, तो पर चलो कोई गल नहीं, 300 रुपया तो बन गया मेरा। इन्नी कोई मजदूर की दिहाड़ी होंगी अजकल, तो मैंने अद्धे घंटे बन जाए तो मैंने लगता भी सौदा माड़ा नहीं है। चलो ठीक है, फिर भी तुम 300 रुपया ठगा लिया। चलो मेरे को खाली बैग है, मैं दोबारा दिखा रहा। तो 1, 2, 3 ये 300 रुपया मैं ये पा दिता, ठीक है। हम उही पहला वाले जादू 1, 2, 3, 4, 5, 6 जो मर्जी आप बोली जाइए, जो हाथ मेरे खाली है, सारा का ध्यान इस गल भी कदों धोखा होएगा, ठीक है। तो मैं वो जो 300 रुपया तुम मैंने दिता सी, ठीक है, पहले तो मैं उन्होंने सारिया का धन्यवाद ही जिन्होंने पैसे मैंने नहीं दते क्योंकि मैं तुम्हें बार बार ये गल कह रहा कि दुनिया का सब तो वड्डा जादू जो सू किरत कमाई है, ए करके रुपये दुगने होंगे तो अब मैं इतने ना बैठा हूँ, अपने ऑफिस बैठ के रुपये दुगने करी जाता, ठीक है। सो दुनिया के कोई भी बंदा एक्चुअली की होंगे सर, लोग ना भरमा लेंगे आप, मैं तुम्हें वारी बारी कही जावगा नहीं यार दुगने हो जाएंगे तुम्हें कोई यार जो कुछ हूं तक कह रहे सारा कुछ करके बगाया शायद यही कर देगा, है ना। तो जीवन सर भी सोचते हो कि एवं सिरख भाई सारी दिहाड़ी बच्चे करते रहने, संदीप को जाके बैठते शाम तक रुपया 10,000 छाप लिया हो जाता, कोई गल नहीं, बंदा लालच आ जाता अपना मानसिकता ही इस तरह की। तो मेरा खाली हाथ है,
300 ਰੁਪਿਆ ਆਪਾਂ ਇਹਦੇ ਵਿੱਚ ਪਾਇਆ ਸੀ ਜਿਹੜੇ ਜਿਹੜੇ ਪਰਸਨ ਨੇ ਦਿੱਤੇ ਸੀ ਮੇਰੇ ਮਾੜਾ ਖੜਾ ਕਰਿਓ ਬੜੇ ਅਫਸੋਸ ਦੀ ਗੱਲ ਹੈ ਕਿ ਤੁਸੀਂ ਮੈਨੂੰ ਪੈਸੇ ਦਿੱਤੇ ਚਲੋ ਖੈਰ ਹੁਣ ਮੈਂ ਖਾਲੀ ਆਪਦੇ ਨਾਲ ਤੁਹਾਡਾ ਉਹੀ 300 ਰੁਪਏ ਚ 600 ਦਾ ਨੋਟ ਕੱਢਣ ਲੱਗਿਆ ਧਿਆਨ ਕਰਨਾ ਆ ਜਾ ਬਈ ਗਿੱਲੇ ਆ ਥੋੜੇ ਜਿਹੇ ਨੋਟ ਅਜੇ लाल रंग का बन गया सो चिट्टे रंग का बन गया सो हरे रंग का बन गया ठीक है जादू एक ऐसी कला है जिदे नाल लोगों का मनोरंजन किया जा सकता है दोस्तों मुख रूप में जादू दी तीन किस्म होंगी है जिमें एक हाथ की सफाई का जादू नंबर एक नंबर दो समान की तैयारी का जादू नंबर तीन रसायनक क्रियावां का जादू जिदा तुम सारे ने देखा होना कि आप छोटे होंगे हूँ तो घट गया वैसे कि मदारी आते होंगे वो हाथ से डंडा जहाँ घुमाते रुपया पैदा कर देंगे फिर रुपए जो दो बना देने गायब कर देना या वा ठीक है कि साड़िया अखों के सामने कुछ ऐसा कर जाना जो असं नहीं कर सकते सामने लगता से वह होंगे हाथ की सफाई का जादू दूसरा होंगे समान की तैयारी का जादू जिस टाइप का मैं जादूगर मैं तुम्हें की किया कि मैं तुम्हें एक वाली बहुत दी कि जला दौ ठीक है तुम ये बजाय मैं अपने घर चो एक स्टील की लिया के दे दें कि लैसे करवावे मैं नहीं कर पाना क्योंकि मैं पहले समान उस टाइप ना तैयार किया है तो मैं उस तरह के शब्द घड़े हुए हैं कि मैं तुम्हें पहला की दिखाना चाहूँगा तो मैं बाद दिखाना चाहूँगा ठीक है कि मैं पता है कि थोड़ा ध्यान मैं किस वेले किधर लगाना है तो जो थोड़ा ध्यान दूसरी तरफ होएगा तो मैं पिछों की गड़बड़ी कर जानी है यह होंगे समान की तैयारी का जादू तीसरा जादू होंगे सब तो महत्वपूर्ण जादू रसायनिक क्रियावान का जादू कि ज्ञान का वह हिस्सा ही ज्ञान कहाने योग है जोड़ा सा लाइफ के वरतों में आए वरना गधे के सिर से जिन्हें मर्जी ग्रंथ लद दौ वह कोई लाभ नहीं होना एक क्लैपिंग हो जाए आप दोबारा ज्योतिषी हाथ विखाने कौन जाऊगा जेडे बंद कोई ना कोई परेशानी हो जाए ठीक है तो फिर वो क्योंकि उन्होंने प्रोफेशन है डेली उन्होंने को लोग आते जाते हैं 50% तो फेस रीडिंग कर लेंगे है तो जो बाकी 50% बचता वो उन्होंने हाव भाव उन्होंने एज और सारिया चीज़ों ध्यान च रख के तो आप जो कुछ दसते आप सच लगता हों सच है ये भी गल नाल है हों भी सच है पर उत्थे जाण दा लाभ भी कोई नहीं भी सच है वह किदा मान लो एक बजुर्ग अवस्था की लेडी उत्थे गई ज्योतिषी नूं हथ विखाउण वास्ते वह हथ पुट्टा सीधा करेगा लीकां लूकां वेख के वह दस देगा बई तेरी तां नूंह बड़ी कपत्ती है बड़ा तेरे बारे माड़ा बोलती वह तो एड्डी कपत्ती है ना तेरी तो सब्जी च जान के लूण ज़्यादा पवेगी दूजा नूं भावें चंगा हो जाए तू जल्दी मर जाए मगरों लै जाए तो मेरा घर बन जाए ठीक है जे कोई नवी व्याही मुटियार कोई साड़ी भैन बीबी जी के चूड़ा पाया वह चली गई ओए होए होए किहड़े कर्मां दा तेरे नूं फल मिलिया कि तेरी तो सस ही एड्डी माड़ी है सिंपल जी गल जे कोई नौजवान चला गया उन्होंने कह देना भी तेनों तो रुजगार नहीं मिलता नैचुरली जे मैं ऑफिसर लग्या तो मैं तेरे को करना वागा ठीक है मतलब अपनी भावना पढ़ते वो जे कोई बिजनेसमैन चला गया क्योंकि चेहरे तो कपड़े तो पहरावे तो सारा कुछ पता लग जाता वह कहते यार तेरे को रुपया आता तो बड़ा पर खड़ता नहीं हूँ दुनिया के कोई परसन ऐसा है जिसे को रुपया खड़ जाए तो सानू भी लगता यार पिछले महीने 15,000 तनखा आई थी जेब च वेखी तो 500 रुपया नहीं लगता है सानू लगता सच बोल रहे जे कोई मुंडा जे कोई व्याया होया परसन जाके उन्होंने हाथ विखाने लग गया किसी भी बंदे जोड़ा ज्योतिषी विद्या का अपने आप मार दसद उन्होंने कहेंगे भाई तेरे तो यार दो व्याह जिन्हें मर्जी बंदे ने जिहड़े भी तुहाडे च व्याहे होए ने जां जिहड़े व्याहे जाणगे उन्होंने अहसास होएगा इस गल का भी हरेक बंदा पहले वाली घर वाली तो तक्के ही पिया होंदा कहिंदा यार कि इह मर जाए मगरों लै जाए ना किते ते मैनूं जिहड़ी दूजी आ जाएगी पता नहीं किड्डी चंगी आ जाएगी हरेक परसन साडा क्योंकि समाजिक ताना बना ही इस तरह का ठीक है तो हरेक नूं लगता दूसरे पासे उही साडियां बीबियां भैणां जदों किसे ज्योतिषी नूं हत्थ विखाउण जाणगियां ते कोई भी ज्योतिषी कदे भी किसी को यह नहीं कहेगा कि भाई तेरे भी दो व्याह क्योंकि सानू इस गल का पता है कि जदों कोई कुड़ी दूसरी जगह पर व्याही जाती है तो वह समाजिक जीवन किस तरह का होंगे असं सारे इस गल में सहमत वो कदे नहीं कोई कहूगा कि भाई तेरे भी दो व्याह मजबूरी है कई बार समाजिक हालात के दूसरा व्याह भी किसी को करवाना पै सकता है वो एक अलग मैटर कोई भी परसन किसी को नहीं कहेगा किसी भी कुड़ी कि तेरा दो तेरे दो व्याह क्योंकि उन्होंने पता भी तो छत्तर पैन ठीक है तो हम आप आईए कि वह जो ज्योतिषी जिद मैं गल शुरू की दिमाग पढ़ कि लेंदे है
ठीक है कि आपां लगदा ना कि साडी गल जीवन दी सच दस रहे है ना, ਉਹ ਕਿਵੇਂ ਪੜ ਲੈਂਦੇ ਆ ਆਪਾਂ ਉਸ ਗੱਲ ਤੇ ਆਉਣੀ ਹੈ। ਮੇਰੇ ਕੋਲ ਇੱਕ ਕੰਚ ਦਾ ਗਲਾਸ ਹੈ, ਠੀਕ ਹੈ, ਮੇਰੇ ਕੋਲ ਨਾ ਆ ਕੁਝ ਚਾਰ ਖਾਲੀ ਪਰਚੀਆਂ, ਠੀਕ ਹੈ, ਇਹਦੇ ਵਿੱਚ ਮੈਂ ਤੁਹਾਡੇ ਸਾਰੇ ਪਰਸਨ ਜਿੰਨੇ ਵੀ ਛੋਟੇ ਵੱਡੇ ਬੈਠੇ ਆ ਉਹਨਾਂ ਦੇ ਦਿਮਾਗ ਚੋਂ ਰੀਡ ਕਰਕੇ ਉਹ ਚੀਜ਼ ਮੈਂ ਲਿਖ ਕੇ ਇੱਥੇ ਇਹਨਾਂ ਖਾਲੀ ਕਾਗਜ਼ਾਂ ਦੇ ਉੱਪਰ ਇਹਦੇ ਵਿੱਚ ਪਾਉਂਗਾ, ਬਾਅਦ ਵਿੱਚ ਆਪਾਂ ਓਪਨ ਕਰਾਂਗੇ। ਸੇਮ ਚੀਜ਼ ਨਾ ਹੋਈ ਤਾਂ ਅੱਜ ਤੋਂ ਬਾਅਦ ਮੈਂ ਤੁਹਾਨੂੰ ਨਹੀਂ ਇੱਥੇ ਆਉਂਦਾ ਹੈਗਾ ਦੁਬਾਰਾ ਜਾਦੂ ਕਰਨ ਵਾਸਤੇ। ਇਹ ਹੋਇਆ ਕਿਵੇਂ ਇਹ ਵੀ ਦੱਸੂੰਗਾ। ਤੁਹਾਡੀ ਇੱਕ ਪਸੰਦੀਦਾ ਜਗ੍ਹਾ ਉਹ ਮੈਂ ਇੱਥੇ ਲਿਖ ਕੇ ਵਿੱਚ ਪਾ ਰਿਹਾ, ਜਦੋਂ ਮੈਂ ਲਿਖ ਕੇ ਪਾ ਦਿਆਂ ਉਸ ਤੋਂ ਬਾਅਦ ਤੁਸੀਂ ਸਾਰਿਆਂ ਨੂੰ ਦੱਸਣਾ, ਪਹਿਲੇ ਨਹੀਂ ਦੱਸਣਾ। ਦੱਸਣਾ ਤੁਸੀਂ ਤਾਂ ਆਏ ਕਿਉਂਕਿ ਅਗਰ ਹੁਣ ਨਾ ਦੱਸਿਆ ਤੇ ਦੂਸਰੇ ਸੋਚਣਗੇ ਸ਼ਾਇਦ ਤੁਹਾਨੂੰ ਮੈਂ ਪਹਿਲਾਂ ਸਿਖਾ ਦਿੱਤਾ ਸੀ, ਠੀਕ ਹੈ। ਆਹ ਤੁਹਾਡੀ ਪਸੰਦੀਦਾ ਜਗ੍ਹਾ ਲਿਖ ਕੇ ਮੈਂ ਆਹ ਦੇਖ ਲਓ ਗਲਾਸ ਖਾਲੀ ਹੈ, ਇਹਦੇ ਵਿੱਚ ਪਰਚੀ ਪਾ ਦਿੱਤੀ ਹੈ। ਹੁਣ ਮੈਂ ਲਿਖ ਚੁੱਕਿਆ, ਦੁਬਾਰਾ ਨਹੀਂ ਮੈਂ ਲਿਖਾਂਗਾ, ਠੀਕ ਹੈ। ਤੁਸੀਂ ਆਪਣੀ ਪਸੰਦੀਦਾ ਜਗ੍ਹਾ ਸਾਰਿਆਂ ਨੂੰ ਦੱਸੋ, ਕੋਈ ਇੱਕ ਜਗ੍ਹਾ ਬੋਲੋ ਬੋਲੋ ਦੱਸ ਦਿਓ, ਉੱਧਰ ਮੁੱਕੋ, ਕੋਈ ਇੱਕ ਜਗ੍ਹਾ ਦੱਸੋ, ਚਾਹੇ ਆਪਣਾ ਪਿੰਡ ਹੀ, ਆਪਣਾ ਘਰ, ਚਾਹੇ ਅੰਮ੍ਰਿਤਸਰ, ਕੁਛ ਵੀ ਕਹਿ ਦਿਓ। ਮੈਂ ਜਿਹੜਾ ਕੁਛ ਲਿਖਣਾ ਸੀ ਲਿਖ ਦਿੱਤਾ। ਹਾਂਜੀ, ਅੰਮ੍ਰਿਤਸਰ, ਅੰਮ੍ਰਿਤਸਰ ਸ਼ਹਿਰ ਤੁਸੀਂ ਘੁੰਮਣਾ ਚਾਹੁੰਦੇ ਜੀ, ਵੈਰੀ ਗੁੱਡ, ਵੀ ਕਲੈਪਿੰਗ ਇਹਨਾਂ ਵਾਸਤੇ। ਚੰਡੀਗੜ੍ਹ ਜਿਹਾ ਹੁਸਨ ਨਹੀਂ ਤੇ ਮੁਕਤਸਰ ਵਰਗੀ ਜੁੱਤੀ, ਸ਼ਹਿਰ ਬਟਾਲੇ ਲੋਕ ਬੁਰੇ ਜੋ ਦਿੰਦੇ ਗਾਲ ਕਪੱਤੀ, ਅੰਮ੍ਰਿਤਸਰ ਜਿਹਾ ਸਬਰ ਨਹੀਂ ਤੇ ਧਰਤੀ ਵਰਗੀਆਂ ਮਾਵਾਂ, ਵੇ ਤੇਰੀ ਬੋਲੀ ਦਾ ਮੈਂ ਦੱਸ ਕਿੱਦਾਂ ਮੁੱਲ ਪਾਵਾਂ। ਸਬਰ ਬਾਕੀ ਦੁਨੀਆਂ 'ਚ ਕਿਤੇ ਨਹੀਂ, ਸਾਡਾ ਇਤਿਹਾਸ ਜ਼ਿਆਦਾਤਰ ਪੰਜਾਬ ਦਾ ਇਤਿਹਾਸ ਅੰਮ੍ਰਿਤਸਰ ਨਾਲ ਸਾਰੋਕਾਰ ਰੱਖਦਾ। ਹਾਂਜੀ, ਲਵਪ੍ਰੀਤ, ਲਵਪ੍ਰੀਤ ਜੀ, ਮੈਂ ਨਾ ਤੁਹਾਡੇ ਇੱਕ ਖਾਸ ਦੋਸਤ ਦਾ ਨਾਮ ਲਿਖ ਕੇ ਦੇ ਵਿੱਚ ਪਾਵਾਂਗਾ। ਮੈਂ ਤੁਹਾਨੂੰ ਬੇਸ਼ੱਕ ਨਹੀਂ ਮਿਲਿਆ, ਪਰ ਮੈਂ ਤੁਹਾਡਾ ਦਿਮਾਗ ਪੜ ਲਿਆ ਕਿ ਤੁਹਾਡਾ ਖਾਸ ਦੋਸਤ ਕਿਹੜਾ, ਠੀਕ ਹੈ, ਉਹ ਮੈਂ ਲਿਖ ਕੇ ਦੇ ਵਿੱਚ ਪਾਉਣ ਲੱਗਿਆ, ਬਾਅਦ ਵਿੱਚ ਆਪਾਂ ਪਰਚੀ ਖੋਲਾਂਗੇ, ਠੀਕ ਹੈ। ਹਾਂਜੀ, ਤੁਹਾਡੇ ਦੋਸਤ ਦਾ ਨਾਮ ਮੈਂ ਲਿਖ ਕੇ ਇਹਦੇ ਵਿੱਚ ਪਰਚੀ ਪਾ ਦਿੱਤੀ ਹੈ। ਹੁਣ ਤੁਸੀਂ ਸਾਰਿਆਂ ਨੂੰ ਦੱਸ ਸਕਦੇ ਹੋ ਤੁਹਾਡੇ ਦੋਸਤ ਦਾ ਨਾਮ ਕੀ ਹੈ। ਬੋਲੋ, ਸਾਰਿਆਂ ਨੂੰ ਦੱਸੋ ਨਾ, ਇਹਨਾਂ ਲੱਗੇ ਕਿ ਤੁਸੀਂ ਮੇਰੇ ਨਾਲ ਮਿਲੇ ਹੋ। ਹਾਂਜੀ, ਦੁਬਾਰਾ ਦੱਸੋ, ਸੁਖਰਾਜ, ਸੁਖਰਾਜ, ਠੀਕ ਹੈ ਜੀ, ਤੁਹਾਡੇ ਦੋਸਤ ਦਾ ਨਾਮ ਸੁਖਰਾਜ ਹੈ ਕਿਉਂਕਿ ਕਿਸੇ ਅੱਲਾਹ ਦੇ ਫਕੀਰ ਦੀ ਦੁਆ ਵਰਗੇ ਤੇ ਮੈਨੂੰ ਯਾਰ ਮਿਲੇ ਜਾਪਦੇ ਖੁਦਾ ਵਰਗੇ। ਦੋਸਤਾਂ ਤੋਂ ਉੱਪਰ ਦੁਨੀਆਂ 'ਚ ਕੁਛ ਨਹੀਂ ਹੁੰਦਾ ਹੈਗਾ। ਜਦੋਂ ਮੈਂ ਲਿਖ ਕੇ ਪਾ ਰਿਹਾ ਉਸ ਤੋਂ ਬਾਅਦ ਤੁਸੀਂ ਸਾਰਿਆਂ ਨੂੰ ਦੱਸਣਾ, ਠੀਕ ਹੈ, ਕਿ ਤੁਹਾਡੀ ਪਸੰਦੀਦਾ ਯੂਨੀਵਰਸਿਟੀ ਕਿਹੜੀ, ਜਿਹੜੀ ਤੁਹਾਨੂੰ ਲੱਗਦਾ ਕਿ ਵਿਸ਼ਵਾਸ ਪਾਤਰ ਹੈ ਕਿ ਉਹਦਾ ਸਰਟੀਫਿਕੇਟ ਸਾਡੇ ਕੋਲ ਹੋਏਗਾ ਤਾਂ ਸਾਡੀ ਲਾਈਫ 'ਚ ਬਹੁਤ ਕੰਮ ਆਏਗਾ। ਲਓ ਜੀ, ਤੁਹਾਡੀ ਪਸੰਦੀਦਾ ਯੂਨੀਵਰਸਿਟੀ ਮੈਂ ਲਿਖ ਕੇ ਇਹਦੇ ਵਿੱਚ ਪਾ ਦਿੱਤੀ ਸਾਰਿਆਂ ਨੂੰ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਵੈਰੀ ਗੁੱਡ, ਮੈਨੂੰ ਪਹਿਲਾਂ ਹੀ ਪਤਾ ਸੀ ਤੁਹਾਨੂੰ ਪਹਿਲੇ ਸੱਚੀ ਮਾਰੀ ਸੀ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਠੀਕ ਹੈ। ਚਲੋ ਸਰ, ਤੁਸੀਂ ਕਿਉਂਕਿ ਸਾਡੇ ਕਮਾਂਡਰ ਹੋ ਸਾਰੀ ਟੀਮ ਦੇ, ਜੀਵਨ ਜੀ, ਹਾਂਜੀ ਸਰ, ਠੀਕ ਹੈ, ਤਾਂ ਨਾ ਤੁਹਾਨੂੰ ਇਹ ਨਾ ਲੱਗੇ ਕਿ ਪਤਾ ਨਹੀਂ ਬੱਚਿਆਂ ਨੂੰ ਕੁੱਤ ਬਣਾਈ ਜਾਂਦਾ ਹੈ। ਆਹ ਤੁਹਾਡਾ ਮੈਂ ਪਸੰਦੀਦਾ ਰਾਈਟਰ ਦਾ ਨਾਮ ਲਿਖ ਕੇ ਇਹਦੇ ਵਿੱਚ ਪਾ ਦਿੱਤਾ ਹੈ, ਪੈਨ ਕਾਪੀ ਮੈਂ ਬੰਦ ਕਰ ਦਿੱਤੀ ਹੈ, ਹੱਥ ਮੇਰੇ ਖਾਲੀ ਹੈ, ਠੀਕ ਹੈ। ਹੁਣ ਤੁਸੀਂ ਆਪਣਾ ਪਸੰਦੀਦਾ ਰਾਈਟਰ ਦਾ ਨਾਮ ਜਿਹਨੂੰ ਤੁਸੀਂ ਲਾਈਕ ਕਰਦੇ ਹੋ ਸਾਰੇ ਬੱਚਿਆਂ ਨੂੰ ਬੋਲ ਕੇ ਦੱਸੋ। ਸ਼ਿਵਖੇੜਾ, ਕਿਆ ਬਾਤ ਹੈ, ਵਾਕਿਆ ਜੋ ਆਪਦੇ ਤਰੀਕ ਨੇ, ਮੈਂ ਬਹੁਤ ਪੜ੍ਹਿਆ ਉਹਨਾਂ ਨੂੰ, ਯੂ ਕੈਨ ਵਿਨ, ਖਾਸ ਕਰਕੇ ਜਿਹੜੀ ਜਿੱਤ ਤੁਹਾਡੀ, ਉਹ ਕਿਤਾਬ ਮੈਨੂੰ ਬਹੁਤ ਪਸੰਦ ਹੈ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਰਿਕਮੈਂਡ ਕਰਾਂਗਾ ਕਿ ਉਹ ਕਿਤਾਬ ਜ਼ਰੂਰ ਪੜ੍ਹਿਓ ਜਿਨ੍ਹਾਂ ਨੇ ਨਹੀਂ ਪੜ੍ਹੀ, ਕਿਉਂਕਿ ਉਹ ਕਿਤਾਬ ਜਿਹੜੀ ਹੈ ਉਹ ਜ਼ਿੰਦਗੀ 'ਚ ਬਹੁਤ ਵੱਡੀ ਸਿੱਖਿਆ ਦੇਣ ਵਾਲੀ ਕਿਤਾਬ ਹੈ। ਇੱਕ ਇੱਕ ਪਰਚੀ ਕੱਢ ਕੇ ਨਾ ਮੇਰੇ ਤੋਂ ਥੋੜ੍ਹਾ ਦੂਰ ਰਹਿਣਾ ਤੁਸੀਂ, ਕਿ ਮੈਂ ਕੋਈ ਬੇਈਮਾਨੀ ਨਾ ਕਰ ਜਾਵਾਂ, ਠੀਕ ਹੈ। ਇੱਕ ਇੱਕ ਪਰਚੀ, ਇੱਕ ਇੱਕ ਪਰਚੀ, ਇੱਕ ਵਿੱਚ ਰਹਿੰਦੇ, ਖੋਲ ਕੇ ਪੜ੍ਹ ਕੇ ਸੁਣਾਈ ਜਾਣੀ ਹੈ। ਅੰਮ੍ਰਿਤਸਰ, ਕੀ ਹੈ, ਕਿਉਂ ਰੁਕੋ, ਜਲਦੀ ਨਾ ਕਰੋ, ਇਹ ਕਿਹਦਾ ਪਸੰਦੀਦਾ ਸ਼ਹਿਰ ਸੀ? ਕਲੈਪਿੰਗ ਬਣਦੀ ਹੈ ਯਾਰ। ਦੂਸਰਾ ਗੱਲ, ਹਾਂਜੀ ਜੀਵਨ ਸਰ, ਸੁਖਰਾਜ,
ਲੈਵਲ ਆਫ ਮਾਈਂਡ ਆਪਾਂ ਕਹਿ ਸਕਦੇ ਆਪਾਂ ਸਾਰਿਆਂ ਨੇ ਕੀ ਹੈ ਕਿ ਆਪਦੇ ਆਪ ਨੂੰ ਇੱਕ ਥਾਂ ਤੇ ਬੰਨਿਆ ਹੋਇਆ ਜਦੋਂ ਜਹਾਜ਼ ਨਹੀਂ ਸੀ ਉੱਡਦਾ ਕਿਸੇ ਨੇ ਪਹਿਲੀ ਵਾਰੀ ਸੋਚਿਆ ਕਿ ਜਹਾਜ਼ ਉੱਡ ਸਕਦਾ ਜਦੋਂ ਬਲਬ ਨਹੀਂ ਸੀ ਜਗਦਾ ਕਿਸੇ ਨੇ ਸੋਚਿਆ ਪਹਿਲੀ ਵਾਰੀ ਕਿ ਬਲਬ ਜਗ ਸਕਦਾ ਇਸੇ ਤਰ੍ਹਾਂ ਜਿਹੜਾ ਮੈਂ ਮਾਈਂਡ ਰੀਡ ਕਰਨ ਦੀ ਗੱਲ ਕਰ ਰਿਹਾ ਠੀਕ ਹੈ ਇਹ ਅੱਜ ਤੁਹਾਨੂੰ ਲੱਗਦਾ ਕਿ ਨਹੀਂ ਹੋ ਸਕਦਾ ਪਰ ਜਦੋਂ ਮੈਂ ਤੁਹਾਡੇ ਇਹਦੇ ਪਿੱਛੇ ਕੰਮ ਕਰਦਾ ਲੌਜਿਕ ਦੱਸ ਦਿਆਂਗਾ ਤੁਸੀਂ ਸਾਰੇ ਮੈਨੂੰ ਪਤਾ ਸ਼ਾਮ ਨੂੰ ਪਰਚੀਆਂ ਪਾਉਂਗੇ ਆਪਦੇ ਘਰ 'ਚ ਜਾ ਕੇ ਤਲਵਾਰ ਇਹ ਤਲਵਾਰ ਕਿਸ ਕੰਮ ਆਉਂਦੀ ਹੈ ਕਿਸੇ ਨੂੰ ਵੱਡੇ ਵਾਸਤੇ ਕੰਮ ਆਉਂਦੀ ਹੈ ਬੱਚੇ ਬੜੇ ਸਿਆਣੇ ਹੈ ਐਕਚੁਅਲੀ ਇਹਨਾਂ ਦੇ ਹੋਰ ਵੀ ਕੰਮ ਹੁੰਦੇ ਇਹ ਆਪਣੀ ਰੱਖਿਆ ਵਾਸਤੇ ਵੀ ਕੰਮ ਆਉਂਦੀ ਹੈ ਹਾਂ ਰਾਜਨ ਦੱਸ ਰਿਹਾ ਕਿ ਜਦੋਂ ਦੁੱਲਾ ਬਣਦਾ ਹੈ ਤੇ ਉਹਦੀ ਇੱਕ ਛਾਂ ਹੁੰਦੀ ਹੈ ਪਰ ਜਿਹੜਾ ਕੰਮ ਇਹਦੇ ਤੋਂ ਮੈਂ ਲੈਣਾ ਤੁਸੀਂ ਜ਼ਿੰਦਗੀ 'ਚ ਕਦੇ ਨਹੀਂ ਲਿਆ ਹੁੰਦਾ ਕਈ ਵਾਰੀ ਕੀ ਹੁੰਦਾ ਕਿ ਜਦੋਂ ਮੈਨੂੰ ਭੁੱਖ ਲੱਗ ਜਾਂਦੀ ਨਾ ਮੈਂ ਤਲਵਾਰ ਖਾ ਵੀ ਜਾਂਦਾ ਹੁੰਦਾ ਇਹ ਭੁੱਖ ਮਿਟਾਉਣ ਦੇ ਕੰਮ ਵੀ ਆਉਂਦੀ ਹੈ ਤਾਂ ਇਹ ਤਲਵਾਰ ਖਾਣ ਦਾ ਖੇਲ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਪੇਸ਼ ਕਰ ਰਿਹਾ ਦੇਖੋ ਜਿੱਦਾਂ ਮੈਂ ਕਹਿ ਰਿਹਾ ਨਾ ਚਾਹੇ ਮੈਂ ਕਿੰਨਾ ਵੀ ਪ੍ਰਭਾਵਸ਼ਾਲੀ ਬੋਲ ਰਿਹਾ ਹਾਂ ਚਾਹੇ ਮੈਂ ਕਿੰਨਾ ਵੀ ਅੱਛਾ ਹਾਂ ਬੁਰਾ ਹਾਂ ਤੁਸੀਂ ਚੁੱਪ ਚਾਪ ਮੇਰੀ ਗੱਲ ਤੇ ਵਿਸ਼ਵਾਸ ਨਹੀਂ ਕਰ ਲੈਣਾ ਠੀਕ ਹੈ ਤੁਸੀਂ ਮੰਨ ਲਓ ਆ ਕੜਾ ਪਾਇਆ ਚਾਂਦੀ ਦਾ ਮੈਂ ਤੁਹਾਨੂੰ ਕਹਾਂ ਸੋਨੇ ਦਾ ਬਣ ਸਕਦਾ ਤੁਸੀਂ ਕਹਿੰਦੇ ਕੋਈ ਬਣ ਸਕਦਾ ਇੰਜ ਨਹੀਂ ਜੇ ਬਣ ਸਕਦਾ ਫੇਰ ਕਹਿਣਾ ਠੀਕ ਹੈ ਹੁਣ ਮੈਂ ਤੁਹਾਨੂੰ ਕਹਿੰਦਾ ਤੇ ਹਾਥੀ ਕੋੜਾ ਪੈਦਾ ਹੋ ਸਕਦਾ ਤੁਸੀਂ ਕਹਿੰਦਾ ਹੋ ਸਕਦਾ ਸਮਝ ਨਹੀਂ ਆਉਣਾ ਕਰ ਨਹੀਂ ਹੋ ਸਕਦਾ ਅੱਛਾ ਤੁਹਾਨੂੰ ਲੱਗਦਾ ਹੈ ਕਿ ਨਹੀਂ ਹੋ ਸਕਦਾ ਤੇ ਤੁਸੀਂ ਮੈਨੂੰ ਕਹੋ ਕਿ ਨਹੀਂ ਹੋ ਸਕਦਾ ਮੈਨੂੰ ਤਾਂ ਭਾਵ ਕਿ ਕੋਈ ਵੀ ਮੈਜੀਸ਼ੀਅਨ ਕੋਈ ਵੀ ਮਦਾਰੀ ਕੋਈ ਵੀ ਠੱਗ ਬਾਬਾ ਸਾਹਿਬ ਕੋਈ ਵੀ ਤੁਹਾਡੇ ਕੋਲ ਆਉਂਦਾ ਤਾਂ ਤੁਸੀਂ ਉਹਨੂੰ ਕਹੋਗੇ ਇਹ ਕੰਮ ਨਹੀਂ ਹੋ ਸਕਦਾ ਫਿਰ ਜੇ ਉਹ ਕਰਕੇ ਦਿਖਾਉਂਦਾ ਫਿਰ ਵੀ ਜੇ ਉਹ ਕਰਕੇ ਦਿਖਾਉਂਦਾ ਤਾਂ ਉਹਦੇ ਵਿੱਚ ਕੋਈ ਨਾ ਕੋਈ ਉਹਨੇ ਤਿਆਰੀ ਕੀਤੀ ਹੈ ਕੋਈ ਨਾ ਕੋਈ ਟ੍ਰਿਕ ਹੈ ਕੋਈ ਨਾ ਕੋਈ ਉਸ ਤਰ੍ਹਾਂ ਦਾ ਚੱਕਰ ਹੈ ਠੀਕ ਹੈ ਆਹ ਫੜੋ ਆਹ ਫੜੋ ਇਹਨੂੰ ਨਾ ਇੱਕ ਸਾਈਡ ਤੋਂ ਅੱਗ ਲਗਾ ਅਨੀਤਾ ਨਾਮ ਹੈ ਨਾ ਤੁਹਾਡਾ ਠੀਕ ਹੈ ਅੱਜ ਤੋਂ ਬਾਅਦ ਹੋਰ ਵੀ ਇੱਕ ਦੀ ਜਗ੍ਹਾ ਤੇ ਲਗਾ ਦੋ ਅੱਜ ਤੋਂ ਬਾਅਦ ਹੋਰ ਲੈ ਲਓ ਤੁਹਾਨੂੰ ਕੋਈ ਪੁੱਛਣ ਆਏਗਾ ਮੰਨ ਲਓ ਇਹ ਗੱਲ ਕਹੇ ਕਿ ਆਪਾਂ ਤੁਹਾਡੇ ਘਰੇ ਰਾਗ ਪੈਦਾ ਕਰ ਸਕਦੇ ਹਾਂ ਜਾਂ ਪੈਸੇ ਪੈਦਾ ਕਰ ਸਕਦੇ ਹਾਂ ਤੁਸੀਂ ਮੰਨ ਲਓਗੇ ਨਹੀਂ ਮੰਨਣਾ ਠੀਕ ਹੈ ਠੀਕ ਹੈ ਜੀ ਥੈਂਕ ਯੂ ਇੱਕ ਮੇਰੇ ਕੋਲ ਖਾਲੀ ਕਵਰ ਹੈ ਇਹਦਾ ਖਾਲੀ ਦਿਖ ਰਿਹਾ ਜੀ ਸਾਰਿਆਂ ਨੂੰ ਠੀਕ ਹੈ ਇਹਦੇ ਨਾਲ ਮੈਂ ਇਹਨੂੰ ਕਵਰ ਕਰ ਦਿਆਂਗਾ ਇਹ ਹੈਗਾ ਸਾਡਾ ਪ੍ਰੋਡਕਸ਼ਨ ਬਾਕਸ ਅਨੀਤਾ ਦੇ ਅਨੁਸਾਰ ਇਹਦੇ ਚ ਹਾਥੀ ਘੋੜੇ ਆਪਾਂ ਪੈਦਾ ਕਰ ਸਕਦੇ ਹਾਂ ਠੀਕ ਹੈ ਵੈਸੇ ਨਹੀਂ ਹੋ ਸਕਦੇ ਉਸੇ ਤਰ੍ਹਾਂ ਹੁਣ ਦੇਖਦੇ ਹਾਂ ਆਪਾਂ ਜੋ ਹਾਥੀ ਘੋੜੇ ਨਿਕਲਦੇ ਆ ਕਿ ਨਹੀਂ ਨਿਕਲਦੇ ਤਾਂ ਇਹਦੇ 'ਚ ਆਪਾਂ ਢੱਕਣ ਲਗਾਇਆ ਸੀ ਢੱਕਣ ਆਪਾਂ ਖੋਲ ਦਿੱਤਾ ਤਾਂ ਜਿਹੜੀ ਆਪਾਂ ਮਾਚਿਸ ਦਿੱਤੀ ਵੀ ਲਗਾਈ ਸੀ ਉਹਦੇ ਨਾਲ ਅਲੱਗ ਅਲੱਗ ਤਰ੍ਹਾਂ ਦਾ ਸਮਾਨ ਇਸ ਪ੍ਰੋਡਕਸ਼ਨ ਬਾਕਸ ਦੇ ਵਿੱਚੋਂ ਪੈਦਾ ਹੁੰਦਾ ਜਾਏਗਾ ਜਿੰਨਾ ਟਾਈਮ ਆਪਾਂ ਚਾਹਾਂਗੇ ਉਹ ਜਿੰਨਾ ਟਾਈਮ ਆਪਾਂ ਸਮਾਨ ਕੱਢੀ ਜਾਵਾਂਗੇ ਉਨੀ ਦੇਰ ਮੈਨੂੰ ਲੱਗਦਾ ਹੈ ਕਿ ਸਿਰਫ ਤਾੜੀਆਂ ਤੋਂ ਬਿਨਾਂ ਸਭ ਕੁਝ ਠੀਕ ਹੈ ਠੀਕ ਹੈ ਤਾਂ ਇਹ ਹੈ
मैं सर चाह बड़ी शौक नाल पींदा ते कई वारी पींदा क्योंकि मैं कंप्यूटर ऑपरेटर हां ते ए ना चाह दी असि आपे कोल ही रख दे तो जोर तो हो ता आपा ओ पैदा कर सकदे इस रस्सी नु बाजारों जाके खरीदया ठीक है ता आम तौर ते जदों साडे कोल मीटर नहीं हुंदा ते आपा किस तरह मिल लैने किसी चीज नु हां ए करके भी एक मीटर हो गया लगभग मोढ़े तो लैके हाथ तक आपां नु अंदाजा हुंदा कि 350 फुट हो गया ठीक है मैं उवें जाके रस्सी मिनी मेरे नाल नाल गिनदे रहो किन्नी होगी एक जोर नाल बोलो माड़ा किन्नी होगी दो किन्नी होगी तीन पांच चार अच्छा मेरा मैथ थोड़ा कमजोर है दस दे रहा करो नाल नाल हुण किन्नी होगी पांच ते हुण किन्नी होगी छे ले बच्चे तां अंग्रेजी भी जानदे मैं तां यार पंजाबी नहीं जानदा अजे तक हैं ते ओ जिहड़ी रस्सी सीगी मैं इस तरह करके 6 मीटर मिन के ते ओ खरीद ली ठीक है उस बाद घरे आ गई जिस काम वास्ते मैं वरतनी सी वैसे मैं पहले तलवार बारे तुहानूं पुछां तुहानूं इह पुछां कि रस्सी किस काम आउंदी है हां जी पी कढ़न वास्ते होर किस काम आउंदी है पाई लगण वास्ते होर किस काम आउंदी है ਬੰਨਣ ਵਾਸਤੇ ਐਕਚੁਅਲੀ ਜਿਵੇਂ ਤਰ੍ਹਾਂ ਦਾ ਇੱਕ ਹਥਿਆਰ ਵੀ ਹੈ ਅਸੀਂ ਪੱਠੇ ਬੰਨਦੇ ਆ ਜਾਂ ਕੁਝ ਕੰਮ ਕਰਦੇ ਆ ਤੇ ਕਈ ਵਾਰੀ ਜਿਹੜੇ ਥੋੜੇ ਮੇਰੇ ਵਰਗੇ ਜ਼ਿਆਦਾ ਸ਼ਰਾਰਤੀ ਬੱਚੇ ਹੁੰਦੇ ਆ ਨਾ ਉਹਨਾਂ ਨੂੰ ਸੋਧਣ ਵਾਸਤੇ ਕੰਮ ਦੀ ਆਉਂਦੀ ਹੈ ਠੀਕ ਹੈ ਤਾਂ ਆਪਾਂ 6 ਮੀਟਰ ਰੱਸੀ ਖਰੀਦ ਕੇ ਲਿਆਂਦੇ ਠੀਕ ਹੈ ਹੁਣ ਮੰਨ ਲਓ ਆਪਾਂ ਉੱਥੋਂ ਬਾਜ਼ਾਰੋਂ ਆ ਗਏ ਆ ਇੱਥੇ ਆਪਾਂ ਸੈਂਟਰ ਪਹੁੰਚ ਗਏ ਆ ਉਦਾਂ ਹੀ ਆਪਾਂ ਦੁਬਾਰਾ ਮਿਲਦੇ ਆ ਇੱਕ दो पांच सॉरी तीन छे अच्छा चार दुनिया दे विच कोई मशीन कोई सुई धागा इस तरह नहीं बनिया कि जेड़ा बिना वेखे बिना धागा पाए 6 मीटर रस्सी नूं 6 रिंग बना देवे एक सैकंड दे विच ओ ए है कि आपां आम देखिया होएगा कि किसी दे घरे च कोई सिर मारन लग जांदा आम जी गल है लड़कियां खास करके बीमारी आप देखी ठीक है कोई सिर मारन लग जाता है किसी के घरे खून के छिट्टे निकल लग जाते हैं किसी के घरे मांस के टुकड़े निकल लग जाते हैं किसी का कोई आटे च कोई रंग पहना शुरू हो गया किसी ने कोई किसी होर की आवाज बोलना शुरू कर दिता तुसी एक शीशे का जार बनवाओ ठीक है उहदे विच कुत्ता बिल्ली चूहा कोई भी चीज पा दो जिस साइज का तुसी बनाओगे जदों कुछ समय बाद जार के अंदरली ऑक्सीजन मुक जाएगी ਤਾਂ ਜਿਹੜਾ ਵੀ ਜਾਨਵਰ ਅਸੀਂ ਉਹਦੇ ਵਿੱਚ ਪਾਇਆ ਉਹ ਮਰ ਜਾਏਗਾ ਠੀਕ ਹੈ ਪਰ ਮੈਂ 1000% ਦਾਅਵੇ ਨਾਲ ਇਹ ਗੱਲ ਕਹਿਣਾ ਕਿ ਕੋਈ ਵੀ ਸ਼ੀਸ਼ਾ ਟੁੱਟੇਗਾ ਨਹੀਂ ਕੋਈ ਵੀ ਆਤਮ ਉਹਦੇ ਚੋਂ ਨਿਕਲੇਗੀ ਨਹੀਂ ਹੀਰੋਸ਼ੀਮਾ ਦੇ ਨਾਗਾਸਾਕੀ ਦੇ ਵਿੱਚ ਇੱਕ ਆਈਟਮੀ ਬੰਬ ਸੁੱਟਿਆ ਗਿਆ 1,20,000 ਪਰਸਨ ਇੱਕ ਰਾਤ ਵਿੱਚ ਮਰ ਗਏ ਸਵੇਰੇ ਰਾਤੀ ਸੁੱਤੇ ਸਵੇਰੇ ਉੱਠੇ ਨਹੀਂ ਠੀਕ ਹੈ ਹੁਣ 1,20,000 ਆਤਮਾਵਾਂ ਤਾਂ ਸਾਰੇ ਸੰਸਾਰ ਨੂੰ ਖਾ ਜਾਣ ਜਿੰਨਾ ਕੋ ਭਿਆਨਕਰ ਆਪਾਂ ਨੂੰ ਫਿਲਮਾਂ ਦੇ ਸੀਰੀਅਲ ਦੇ ਵਿੱਚ ਪਰੋਸਿਆ ਜਾ ਰਿਹਾ ਹੈ ਫੂਡ ਪ੍ਰਚਾਰ ਕੀਤਾ ਜਾ ਰਿਹਾ ਕੋਈ ਵੀ ਹਵਾ ਕੋਈ ਵੀ ਉਹ ਚੀਜ਼ ਜਿਹੜੀ ਹੈ ਨਾ ਆਤਮਾ ਸਾਨੂੰ ਉਹ ਖਰਾਬ ਨਹੀਂ ਕਰ ਸਕਦੀ ਪਰ ਦੂਸਰੇ ਪਾਸੇ ਇਹ ਸਵਾਲ ਫਿਰ ਵੀ ਬਣਿਆ ਰਹਿੰਦਾ ਹੈ ਕਿ ਭਾਈ ਫਲਾਨਾ ਬੰਦਾ ਸਿਰ ਕਿਉਂ ਮਾਰਦਾ ਉਹ ਇੱਕ ਲੜਕੀ ਹੈ ਉਹਦੇ ਵਿੱਚ ਕਿਸੇ ਲੜਕੇ ਦੀ ਆਤਮਾ ਕਿਵੇਂ ਬੋਲ ਸਕਦੀ ਹੈ ਕਿ ਜਿਵੇਂ ਦੋਸਤ ਨੇ ਗੱਲ ਕੀਤੀ ਕਿ ਮੈਂ ਭੂਤ ਵੇਖਿਆ ਠੀਕ ਹੈ ਹੁਣ ਭੂਤ ਚੀਜ਼ ਕੀ ਹੈ ਪਹਿਲਾਂ ਤਾਂ ਇਸ ਚੀਜ਼ ਦੀ ਡੈਫੀਨੇਸ਼ਨ ਕਰ ਲਈ ਜਾਵੇ ਠੀਕ ਹੈ ਕਿ ਭੂਤ ਨੂੰ ਐ ਕਹਿ ਦਿੱਤਾ ਜਾਂਦਾ ਹੈ ਕਿ ਆਪਣੇ ਸਰੀਰ ਦੇ ਵਿੱਚੋਂ ਇੱਕ ਹਵਾ ਜਿਹੜੀ ਨਿਕਲ ਜਾਂਦੀ ਹੈ ਤੇ ਉਹ ਭੂਤ ਬਣ ਜਾਂਦੀ ਹੈ ਸਰੀਰ ਨੂੰ ਤਾਂ ਅਸੀਂ ਸਾੜ ਦਿੰਨੇ ਆ ਸਰੀਰ ਤਾਂ ਕਿਤੇ ਜਾਂਦਾ ਨਹੀਂ ਉਸ ਤੋਂ ਬਾਅਦ ਜਦੋਂ ਡੈੱਡ ਹੋ ਗਿਆ ਤਾਂ ਤੁਰਨ ਫਿਰਨ ਦੀ ਉਹਦੇ 'ਚ ਪਾਵਰ ਹੀ ਨਹੀਂ ਰਹੀ ਠੀਕ ਹੈ ਹੁਣ ਜਿਹੜੀ ਹਵਾ ਹੈ ਪਹਿਲਾਂ ਤਾਂ ਮੈਨੂੰ ਤੁਸੀਂ ਇਹ ਦੱਸੋ ਵੀ ਹਵਾ ਦਾ ਆਕਾਰ ਕਿਵੇਂ ਤੁਸੀਂ ਤੈਅ ਕਰੋ ਜਿਵੇਂ ਦੋਸਤ ਕਹਿ ਰਿਹਾ ਕਿ ਮੈਂ ਖੇਤ ਦੇ ਵਿੱਚ ਭੂਤ ਨੂੰ ਦੇਖਿਆ ਤਾਂ ਉਹ ਭੂਤ ਨੂੰ ਦੇਖਿਆ ਕਿਸੇ ਪਰਸਨ ਨੂੰ ਦੇਖਿਆ ਜਾਂ ਹਵਾ ਨੂੰ ਆਕਾਰ ਲੈਂਦੇ ਦੇਖਿਆ ਜਾਂ ਉਹਦੇ ਹੱਥ ਵਿੱਚ ਕੁਝ ਸੀ ਉਹਦੇ ਕੁਝ ਪਾਇਆ ਹੋਇਆ ਸੀ ਕਿ ਨਹੀਂ ਸੀ ਉਹ ਤੁਰਦਾ ਕਿਵੇਂ ਸੀ ਇਹ ਜਦੋਂ ਤੁਸੀਂ ਡਿਟੇਲ ਵਿੱਚ ਸੋਚੋਗੇ ਨਾ ਇਹਨਾਂ ਗੱਲਾਂ ਨੂੰ ਤੇ ਤੁਹਾਡੇ ਗੱਲ ਕਲੀਅਰ ਹੋ ਜਾਏਗੀ ਇੱਕ ਹੋਰ ਗੱਲ ਇਸੇ ਗੱਲ ਨਾਲ ਸੰਬੰਧਿਤ ਜਦੋਂ ਇਨਸਾਨ ਕੋਈ ਮਰ ਜਾਂਦਾ ਆਪਾਂ ਸਾਰੇ ਇਹ ਗੱਲ ਕਹਿੰਦੇ ਆ ਕਿ ਧਰਮ ਦਾ ਜਿਹੜਾ ਲੇਖਾ ਕਰਦਾ ਸਾਰੀ ਇਹ ਆਪਾਂ ਨੂੰ ਪੜ੍ਹਾਈ ਜਾਂਦੀ ਧੱਕੇ ਨਾਲ ਪੜ੍ਹਾਈ ਜਾਂਦੀ ਗੱਲ ਸਹੀ ਹੈ ਜਾਂ ਗਲਤ ਹੈ ਮੈਂ ਉਸ ਸਬਜੈਕਟ ਤੇ ਨਹੀਂ ਜਾਵਾਂਗਾ ਠੀਕ ਹੈ ਵੀ ਪੜ੍ਹਾਈ ਜਾਂਦੀ ਵੀ ਉਸ ਤੋਂ ਬਾਅਦ ਤੁਹਾਡਾ ਧਰਮ ਜਿਹੜਾ ਰਾਜ ਜਿਹੜਾ ਨਾ ਉਹ ਲੇਖਾ ਕਰੇਗਾ ਤੁਸੀਂ ਸੋਚੋ ਤਾਂ ਸਹੀ ਕਿ ਮੰਨ ਲਓ ਮੈਂ ਮਰ ਗਿਆ ਠੀਕ ਹੈ ਮੈਨੂੰ ਮੇਰੇ ਜਿਹੜੇ ਵਾਰਿਸ ਨੇ ਉਹ ਜਾ ਕੇ ਉੱਥੇ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਨੇ ਸਾੜ ਦਿੱਤਾ ਹਵਾ ਮੇਰੀ ਜਿਹੜੀ ਹੈ ਆਤਮਾ ਹਵਾ ਕਹਿ ਲਓ ਉਹ ਧਰਮ ਰਾਜ ਦੀ ਕਚਹਿਰੀ ਚਲੀ ਗਈ
धर्मराज जो सारी दुनिया को कंट्रोल करता है उन्हें मेरी आत्मा आई आन ला दिता उ तो मैं सबल लैके तो नहीं गया उन्होंने कंध बन के निकल आया जा दूसरे पास ये सिखाया जाता है कि उत्थे भाई तुहानू तपती देग दे विच पा दिता जाएगा तुहानू खंभिया दी जत्तियां पवाईया जाणगियां तुहानू आ कुछ कीता जाएगा वो जो तो शरीर ही इत्थे रह गया तो हवा नू तपती देग विच कोई किवें पा सकदा सोचण दी गल है ना तो मतलब ये छोटिया छोटिया गल्लां ने जो तुसीं इन्हां नू सोचोगे एक गल अपने दिमाग के वहम की मैं करांगा ठीक है दिमाग का वहम की हुंदा है मन लो ਤੁਸੀਂ ਇੱਕ ਛੋਟੇ ਬੱਚੇ ਨੂੰ ਕਹਿ ਦੇਣਾ ਵੀ ਹਊਆ ਆ ਜਾਏਗਾ ਹਊਆ ਅਜੇ ਤਾਂ ਕਿਸੇ ਨੇ ਦੇਖਿਆ ਨਹੀਂ ਦੇਖਿਆ ਨਾ ਪਰ ਬੱਚਾ ਉਹਦੇ ਤੋਂ ਡਰਦਾ ਉਸ ਚੀਜ਼ ਤੋਂ ਡਰਦਾ ਜਿਹੜੀ ਐਕਚੁਅਲੀ ਹੈ ਹੀ ਨਹੀਂ ਹਊਆ ਆ ਜਾਏਗਾ ਮਾਊ ਆ ਜਾਏਗਾ ਸਾਨੂੰ ਅਜੇ ਤੱਕ ਨਹੀਂ ਸਮਝ ਲੱਗੀ ਵੀ ਮਾਊ ਦੀ ਡੈਫੀਨੇਸ਼ਨ ਕੀ ਹੁੰਦੀ ਹੈ ਸਾਨੂੰ ਬਚਪਨ ਤੋਂ ਡਰਾਉਂਦੇ ਆਏ ਠੀਕ ਹੈ ਨਾ ਹੁਣ ਹਊਆ ਜਾਂ ਮਾਊ ਐਕਚੁਅਲੀ ਹੈ ਨਹੀਂ ਸਾਨੂੰ ਪਤਾ ਅੱਜ ਪਤਾ ਜਦੋਂ ਛੋਟੇ ਸੀ ਉਦੋਂ ਨਹੀਂ ਸੀ ਪਤਾ ਠੀਕ ਹੈ ਪਰ ਅਸੀਂ ਉਹਦੇ ਤੋਂ ਡਰਦੇ ਰਹੇ ਜਦੋਂ ਅਸੀਂ ਜਨਮ ਤੋਂ ਲੈ ਕੇ 5-6 ਸਾਲ ਦੀ ਅਵਸਥਾ ਤੱਕ ਸੀ ਜਦੋਂ ਸਾਨੂੰ ਸਮਝ ਆਉਣੀ ਸ਼ੁਰੂ ਹੋਈ ਨਾ ਉਦੋਂ ਪਤਾ ਲੱਗਿਆ ਮੰਮੀ ਤਾਂ ਮੈਨੂੰ ਬੇਵਕੂਫ ਬਣਾਉਂਦੀ ਮਾਊ ਤਾਂ ਹੁੰਦਾ ਹੀ ਨਹੀਂ ਠੀਕ ਹੈ ਇਸੇ ਤਰ੍ਹਾਂ ਜੇ ਅਸੀਂ ਮਾਊ ਤੋਂ ਡਰ ਸਕਦੇ ਹਾਂ ਤੇ ਸਾਡੀ ਜਿਹੜੀ ਹੁਣ ਦੀ ਅਵਸਥਾ ਹੈ ਹੁਣ ਦੀ ਅਵਸਥਾ ਦੇ ਵਿੱਚ ਇਹ ਵੀ ਸਾਡੇ ਦਿਮਾਗ ਦੇ ਵਿੱਚ ਭੂਤ ਪ੍ਰੇਤ ਬੈਠਾ ਸਿਰਫ ਉਸ ਇੱਕ ਅਵਸਥਾ ਤੋਂ ਅਸੀਂ ਡਰਦੇ ਹਾਂ ਆਪਦੇ ਨੇੜੇ ਨੇੜੇ 5-5, 10-10 ਘਰਾਂ 'ਚ ਤੁਸੀਂ ਮੈਸੇਜ ਦੇਣਾ ਉਹ ਆ ਕੇ ਸਾਨੂੰ ਮਿਲੇ ਜੀਵਨ ਸਰ ਕੋਲ ਮੇਰਾ ਨੰਬਰ ਹੈਗਾ ਠੀਕ ਹੈ ਉਹ ਸਾਨੂੰ ਮਿਲੇ ਉਹਦੀ ਜਿਹੜੀ ਵੀ ਸਮੱਸਿਆ ਹੈ ਠੀਕ ਹੈ ਅਸੀਂ 100% ਫ੍ਰੀ ਇਲਾਜ ਕਰਾਂਗੇ ਉਹਦਾ ਤੇ ਗਰੰਟੀ ਕਰਦੇ ਆ ਕਿ ਸਿਰ ਬਾਹਰ ਨੂੰ ਹਟ ਜੂ ਠੀਕ ਹੈ ਆਪਣੀ ਅਵਸਥਾ ਦੇ ਵਿੱਚ ਕੋਈ ਇੱਕ ਪਰਸਨ ਨੂੰ ਆਪਾਂ ਜਚਾ ਦੀਏ ਨਾ ਗੱਲ ਚੰਗੀ ਤਰ੍ਹਾਂ ਦਿਮਾਗ 'ਚ ਜਾਂ ਬਚਪਨ ਤੋਂ ਜੱਚੀ ਹੋਵੇ ਵੀ ਫਲਾਨੀ ਸਾਡੀ ਜਿਹੜੀ ਪਸ਼ੂ ਵਾਲੀ ਸੁਭਾਤ ਹੈ ਨਾ ਉੱਥੇ ਤਾਂ ਰਾਤ ਨੂੰ ਖੜਖੜ ਹੁੰਦੀ ਹੈ ਉੱਥੇ ਤਾਂ ਭੂਤ ਹੈ ਤੁਸੀਂ ਇੱਕ ਬੱਚੇ ਨੂੰ 10-12 ਸਾਲ ਦੇ ਬੱਚੇ ਨੂੰ 5 ਵਾਰੀ 10 ਵਾਰੀ 20 ਵਾਰੀ ਇਹ ਸ਼ਬਦ ਦੁਹਰਾ ਦਿਓ ਤਜਰਬਾ ਕਰਕੇ ਦੇਖਿਓ ਉਹ ਬੱਚਾ ਇਕੱਲਾ ਉੱਥੇ ਨਹੀਂ ਜਾਏ ਦੁਨੀਆ ਇੱਧਰ ਦੀ ਉੱਧਰ ਹੋ ਜਾਵੇ ਵੀ ਮੈਂ ਤਾਂ ਭੂਤ ਖਾ ਜਾਏਗੀ ਯਾਰ ਮੇਰੀ ਜ਼ਿੰਦਗੀ ਚੱਲੀ ਗਈ ਮੈਂ ਕੀ ਲੈਣਾ ਤਜਰਬਾ ਕਰਕੇ ਪਰ ਮੈਂ ਤਜਰਬੇ ਕੀਤੇ ਆ ਮੈਂ ਆਪਦੀ ਜਾਨ ਦੇ ਰਿਸਕ ਤੇ ਤਜਰਬੇ ਕੀਤੇ ਆ ਜਿਹੜੇ ਪਰਸਨ ਸਾਨੂੰ ਇਹ ਕਹਿੰਦੇ ਸੀ ਸਾਡੇ ਜੀਵਨ ਸਰ ਇੱਕ ਪਿੰਡ ਦੀ ਘਟਨਾ ਹੈ ਸ਼ਮਸ਼ਾਨ ਘਾਟ ਦੇ ਵਿੱਚ ਨਾ ਦਾਰੂ ਕੱਢਦੇ ਸੀਗੇ ਕੁਝ ਸ਼ਰਾਰਤੀ ਅਨਸਰ ਤੇ ਕਿਉਂਕਿ ਸ਼ਮਸ਼ਾਨ ਘਾਟ ਦਾ ਨਾਂ ਹੀ ਇਸ ਤਰ੍ਹਾਂ ਦਾ ਵੀ ਸਾਨੂੰ ਸੁਣ ਕੇ ਅਜੀਬ ਜੀਬ ਲੱਗਣ ਲੱਗ ਜਾਂਦਾ ਤੇ ਉਹ ਕਹਿੰਦੇ ਵੀ ਰਾਤ ਨੂੰ ਉੱਥੇ ਭੂਤਾਂ ਨੱਚਣੀਆਂ ਉੱਥੇ ਨਹੀਂ ਜਾਣਾ ਮੈਂ ਕਿਹਾ ਵੀ ਨਹੀਂ ਜਾਣਾ ਚੰਗੀ ਗੱਲ ਹੈ ਤੇ ਕੋਈ ਸੱਪ ਕੋਈ ਹੋਰ ਜਾਨਵਰ ਹੋ ਸਕਦਾ ਇਹ ਸਿੱਖਿਆ ਦਾ ਇੱਕ ਗੱਲ ਹੈ ਪਰ ਭੂਤਾਂ ਕਰਕੇ ਨਹੀਂ ਜਾਣਾ ਇਹ ਗੱਲ ਹਜਮ ਨਹੀਂ ਹੁੰਦੀ ਠੀਕ ਹੈ ਮੈਂ ਜਾਵਾਂਗਾ ਮੈਂ ਪਿੰਡ 'ਚ 2-3 ਦੋਸਤਾਂ ਨੂੰ ਤਿਆਰ ਕੀਤਾ ਪਰ ਕੋਈ ਨਹੀਂ ਸਾਡੇ ਨਾਲ ਤੁਰਿਆ ਮੈਂ ਇਕੱਲਾ ਹੀ ਗਿਆ ਹਥਿਆਰ ਨਾਲ ਲੈ ਕੇ ਗਿਆ ਠੀਕ ਹੈ ਮੈਂ ਇਕੱਲਾ ਗਿਆ ਉੱਥੇ ਰਾਤ ਨੂੰ ਜਦੋਂ ਵੇਖਿਆ ਮੈਂ ਕਿ ਮੈਂ ਤੁਹਾਨੂੰ ਪਹਿਲੇ ਦੱਸ ਹੀ ਚੁੱਕਿਆ ਕਿ ਉੱਥੇ ਕੀ ਹੋ ਰਿਹਾ ਸੀਗਾ ਠੀਕ ਹੈ ਤਾਂ ਇਸ ਤਰ੍ਹਾਂ ਦੇ ਜਿਹੜੇ ਸਾਡੇ ਵਹਿਮ ਨੇ ਇਹਨਾਂ ਦਾ ਸਾਡੀ ਜ਼ਿੰਦਗੀ ਨੂੰ ਬੜਾ ਵੱਡਾ ਅੜਿੱਕਾ ਹੈ ਕਿ ਜਦੋਂ ਕੋਈ ਨਿੱਛ ਮਾਰ ਦੇਵੇ ਆਪਾਂ ਆਮ ਸੁਣਿਆ ਹੋਣਾ ਆਪਣੇ ਬਜ਼ੁਰਗਾਂ ਤੋਂ ਵੀ ਉਦੋਂ ਕੰਮ ਨਹੀਂ ਬਣਦਾ ਠੀਕ ਹੈ ਥੋੜ੍ਹਾ ਜਿਹਾ ਤੁਸੀਂ ਇਹਦੀ ਡਿਟੇਲ ਵਿੱਚ ਜਾ ਕੇ ਵੇਖੋ ਸਵਾਲ ਕਰਨਾ ਸਿੱਖੋ ਬਸ ਇੱਕੋ ਹੀ ਗੱਲ ਹੈ ਠੀਕ ਹੈ ਨਿੱਛ ਨਾਉਂਦੀ ਕਿਉਂ ਹੈ ਕਾਰਨ ਕੀ ਹੈ ਕਿ ਸਾਡਾ ਜਿਹੜਾ ਹਾਂ ਜ਼ੁਕਾਮ ਕਰਕੇ ਆਉਂਦੀ ਹੈ ਪਰ ਉਹਦੀ ਹੋਰ ਅਗਾਂ ਬਰੀਕੀ 'ਚ ਕੀ ਗੱਲ ਹੈ ਸਾਡੇ ਜਿਹੜੇ ਫੇਫੜੇ ਹੈ ਨਾ ਇੱਕ ਆਟੋਮੈਟਿਕ ਸਿਸਟਮ ਲੱਗਿਆ ਸਾਡੇ ਅੰਦਰ ਉਹ ਸਾਹ ਲੈਂਦੇ ਆ ਛੱਡਦੇ ਆ ਪੰਪਿੰਗ ਕਰਦੇ ਆ ਠੀਕ ਹੈ ਤੇ ਜਦੋਂ ਕੋਈ ਚੀਜ਼ ਸਾਡੀ ਸਾਹ ਨਾੜੀ ਦੇ ਵਿੱਚ ਅੜ ਜਾਂਦੀ ਹੈ ਤਾਂ ਫੇਫੜੇ ਕੱਠੀ ਹਵਾ ਮਾਰਦੇ ਆ ਉਸ ਕੱਠੀ ਹਵਾ ਨੂੰ ਬਾਹਰ ਆਉਣ ਨੂੰ ਨਿੱਛ ਕਹਿੰਦੇ ਆ ਹੁਣ ਇਹਦਾ ਐਸਡੀਐਮ ਸਾਨੂੰ ਮਿਲੇਗਾ ਜਾਂ ਨਾ ਮਿਲੇਗਾ ਗੱਲ ਦਾ ਸੰਬੰਧ ਹੀ ਕੋਈ ਨਹੀਂ ਮੰਨ ਲਓ ਅਸੀਂ ਐਸਡੀਐਮ ਨੂੰ ਮਿਲਣ ਚੱਲੇ ਆ ਰਸਤੇ 'ਚ ਕਿਸੇ ਨੇ ਨਿੱਛ ਮਾਰ ਦਿੱਤੀ ਉਹ ਉਹਦੇ ਫੇਫੜੇ ਅੰਦਰੋਂ ਵਰਕ ਕਰ ਰਹੇ ਉਹਦੇ ਸਰੀਰ ਨੂੰ ਫਿੱਟ ਕਰਨ ਵਾਸਤੇ ਐਸਡੀਐਮ ਦੇ ਆਨ ਜਾਂ ਆਫ ਡਿਊਟੀ ਹੋਣ ਨਾਲ ਕੋਈ ਸੰਬੰਧ ਹੀ ਨਹੀਂ ਇਸ ਗੱਲ ਦਾ ਗੱਲ ਸਿਰਫ ਸਵਾਲ ਕਰਨ ਦੀ ਥੋੜਾ ਸੋਚਿਆ ਕਰੋ ਉਸ ਗੱਲ ਦੇ ਉੱਪਰ ਚੁੱਪ ਚਾਪ ਨਾ ਮੰਨ ਲਿਆ ਕਰੋ ਵੀ ਸਾਡਾ ਤਾਂ ਦਾਦਾ ਇਹ ਗੱਲ ਕਹਿੰਦਾ ਸੀ ਠੀਕ ਹੀ ਹੋਏਗਾ ਸਾਡੇ ਦਾਦੇ ਦਾ ਜਿਹੜਾ ਐਜੂਕੇਸ਼ਨ ਲੈਵਲ ਸੀ ਉਹ ਆਪਣਾ ਸੀ ਅੱਜ ਅਸੀਂ ਉੱਥੇ ਨਹੀਂ ਖੜੇ ਰਹਿਣਾ ਉਸ ਤੋਂ ਕਦਮ ਅੱਗੇ ਚੱਲਣਾ ਕਿਉਂਕਿ ਅਸੀਂ ਸਮਾਜ ਦੇ ਉਸਰਾਈਏ ਹਾਂ ਆਉਣ ਵਾਲੇ ਸਮੇਂ 'ਚ ਜਿਹੜੀ ਸਿੱਖਿਆ ਸਾਡੇ ਦਿਮਾਗ 'ਚ ਹੋਏਗੀ ਉਹੀ ਆਪਦੇ ਬੱਚਿਆਂ ਨੂੰ ਦੇ ਕੇ ਜਾਵਾਂਗੇ ਜਿੰਨੇ ਵੀ ਵਹਿਮ ਨੇ ਤੁਹਾਡੇ ਬਿੱਲੀ ਰਸਤਾ ਕੱਟ ਗਈ ਕੰਮ ਨਹੀਂ ਬਣਨਾ ਦੱਸੋ ਮੈਂ ਤਾਂ ਹੈਰਾਨਗੀ ਹੁੰਦੀ ਕਿ ਮੈਂ ਇਸ ਗੱਲ 'ਤੇ ਲੈਕਚਰ ਦਿੰਦਾ ਵੀ ਅਜੇ ਤੱਕ ਕਿੱਥੇ ਸਾਡਾ ਸਮਾਜ ਖੜਾ ਹੁਣ ਬਿੱਲੀ ਜਾਨਵਰ ਐਸਾ ਵੀ ਉਹ ਦੁੱਧ ਪੀਂਦੀ ਹੈ ਚੂਹੇ ਖਾਂਦੀ ਹੈ ਠੀਕ ਹੈ ਇੱਕ ਘਰੋਂ ਨਾ ਕੁਛ ਮਿਲਿਆ ਦੂਜੇ ਘਰੇ ਚਲੀ ਗਈ ਦੂਜੇ ਘਰੋਂ ਨਾ ਮਿਲਿਆ ਤੀਜੇ ਘਰੇ ਚਲੀ ਗਈ ਉਹਦਾ ਤਾਂ ਕੰਮ ਮੈਂ ਉਹਨੇ ਦੱਸਦਾ ਖਾਣਾ ਲੋਕ ਤੇ ਤੁਰ ਹੀ ਜਾਣਾ ਉਹ ਤੁਹਾਡੇ ਕੰਮ ਦੇ ਨਾਲ ਉਹਦਾ ਸੰਬੰਧ ਹੀ ਕੋਈ ਨਹੀਂ ਹਿੰਦੁਸਤਾਨ ਇੱਕ ਐਸਾ ਦੇਸ਼ ਹੈ ਜਿੱਥੇ ਕੁੜੀਆਂ ਦੇ ਪੜ੍ਹਾਈ ਤੋਂ ਜ਼ਿਆਦਾ ਉਹਨਾਂ ਦੇ ਵਿਆਹ ਤੇ ਖਰਚ ਕੀਤਾ ਜਾਂਦਾ ਹਿੰਦੁਸਤਾਨ ਇੱਕ ਐਸਾ ਦੇਸ਼ ਹੈ ਜਿੱਥੇ ਲਾਲ ਬੱਤੀ ਤੇ ਰੁਕੀਏ ਨਾ ਰੁਕੀਏ ਬਿੱਲੀ ਰਸਤਾ ਕੱਟੇਗੀ ਤਾਂ ਜ਼ਰੂਰ ਰੁਕਣ ਰੁਕਣਾ ਲਾਲ ਬੱਤੀ ਤੇ ਜ਼ਰੂਰੀ ਹੈ ਪਰ ਉੱਥੇ ਅਸੀਂ ਨਹੀਂ ਰੁਕਦੇ
ਉਹ ਤਾਂ ਸਾਨੂੰ ਬੜੀ ਗਾਹ ਹੁੰਦੀ ਹੈ, ਜਦੋਂ ਬਿੱਲੀ ਰਸਤਾ ਕੱਟ ਦੇਵੇ ਉਦੋਂ ਭਾਵੇਂ ਕਿਸੇ ਨੂੰ ਖੂਨ ਦੀ ਬੋਤਲ ਲੱਗੀ ਅਸੀਂ ਖੜ ਕੇ ਜਾਵਾਂਗੇ। ਇੱਕ ਮੈਂ ਛੋਟਾ ਜਿਹਾ ਸਵਾਲ ਕਰਾਂਗਾ ਤੁਹਾਨੂੰ ਸਾਰਿਆਂ ਨੂੰ ਕਿ ਜਿੰਨੀਆਂ ਗੱਲਾਂ ਮੈਂ ਕੀਤੀਆਂ ਨੇ ਖਾਸ ਕਰਕੇ ਭੂਤ ਪ੍ਰੇਤ ਦੇ ਸੰਬੰਧ ਵਿੱਚ ਤੇ ਤੁਹਾਨੂੰ ਸਮਝ ਲੱਗ ਗਈ ਸਾਰੇ? ਹਾਂਜੀ ਜੀ, ਪੱਕੀ ਗੱਲ? ਹਾਂਜੀ। ਅੱਜ ਤੋਂ ਬਾਅਦ ਤੁਹਾਡੇ ਘਰੇ ਆਲੇ ਦੁਆਲੇ ਰਿਸ਼ਤੇਦਾਰੀ 'ਚ ਕੇਸ ਹੋਏਗਾ ਇਸ ਤਰ੍ਹਾਂ ਦਾ, ਤੁਸੀਂ ਕੀ ਕਰੋਗੇ? ਸਾਡੇ ਕੋਲ ਜ਼ਰੂਰੀ ਨਹੀਂ ਸਾਡੇ ਕੋਲ, ਹਾਂ ਵੈਲਕਮ, ਸਾਡੇ ਕੋਲ ਆਓ ਅਸੀਂ ਇਲਾਜ ਕਰਾਂਗੇ। ਇੰਨਾ ਕੁਛ ਮੈਂ ਤੁਹਾਨੂੰ ਦੱਸ ਦਿੱਤਾ ਨਾ, ਅਗਰ ਤੁਸੀਂ ਇਸ ਤਰੀਕੇ ਨਾਲ ਸੋਚੋਗੇ ਤੁਸੀਂ ਆਪ ਵੀ ਇਲਾਜ ਕਰ ਸਕਦੇ ਹੋ। ਮੰਨ ਲਓ ਕਿਸੇ ਘਰੇ ਰੋੜੇ ਡਿੱਗਦੇ ਆ, ਅਸੀਂ ਨਾ ਕੀ ਸਵਾਲ, ਮਤਲਬ ਸਾਡਾ ਸਵਾਲ ਕੀ ਹੋਣਾ ਚਾਹੀਦਾ ਉੱਥੇ? ਜੇ ਤਾਂ ਰੋੜਾ ਹੈਗਾ ਵੱਡਾ ਸਾਰਾ ਡਿੱਗ ਗਿਆ, ਤਾਂ ਤੁਸੀਂ ਇਸ ਤਰ੍ਹਾਂ ਸੋਚੋ ਵੀ ਇਹ ਬੰਦਾ ਕੋਈ ਦੂਰੋਂ ਨਹੀਂ ਮਾਰ ਸਕਦਾ, ਇਹ ਕੋਈ ਨੇੜੇ ਸਾਡੇ ਨੇੜੇ ਤੇੜੇ ਕੌਣ ਹੋ ਸਕਦਾ, ਇਸ ਚੀਜ਼ ਦੀ ਪੜਤਾਲ ਕਰਨੀ ਚਾਹੀਦੀ। ਜੇ ਰੋੜਾ ਕੋਈ ਦੂਰੋਂ ਹੈ, ਜੇ ਉੱਤਰ ਦਿਸ਼ਾ ਚੋਂ ਆਇਆ ਹੈ ਤੇ ਦੂਸਰੇ ਪਾਸੇ ਗਿਆ ਹੈ, ਤੇ ਫਿਰ ਸਾਡਾ ਸਵਾਲ ਵੀ ਇਸ ਦਿਸ਼ਾ ਚੋਂ ਆਇਆ, ਇਸ ਦਿਸ਼ਾ ਚੋਂ ਕੌਣ ਮਾਰ ਕਰ ਸਕਦਾ? ਠੀਕ ਹੈ, ਜੇ ਰੋੜਾ ਇੱਕ ਖਾਸ ਕਿਸਮ ਦਾ ਪੱਥਰ ਦਾ ਮਨ, ਤਾਂ ਇਹ ਪੱਥਰ ਕਿਹਨਾਂ ਦੇ ਘਰੇ ਹੋ ਸਕਦਾ? ਵੀ ਤੁਹਾਡੇ ਵਿੱਚੋਂ ਹਰੇਕ ਪਰਸਨ ਆਪਦੇ ਆਪਦੇ ਘਰੇ ਜਾ ਕੇ ਇਹਨਾਂ ਚੀਜ਼ਾਂ ਦੀ ਪੜਤਾਲ ਕਰਨੀ ਸਿੱਖ ਜਾਵੇ, ਸਵਾਲ ਕਰਨਾ ਸਿੱਖ ਜਾਵੇ, ਤੇ ਮੈਨੂੰ ਲੱਗੇਗਾ ਕਿ ਮੇਰਾ ਪ੍ਰੋਗਰਾਮ ਬਿਲਕੁਲ ਸਫਲ ਹੋਊਗਾ। ਠੀਕ ਹੈ, ਇਸੇ ਤਰ੍ਹਾਂ ਮੰਨ ਲਓ ਕਿਸੇ ਦੇ ਪੇਟੀ 'ਚ ਪਏ ਕੱਪੜੇ ਬਚ ਜਾਂਦੇ ਆ, ਤਾਂ ਉਹ ਤੁਸੀਂ ਉਸ ਤਰੀਕੇ ਨਾਲ ਸੋਚੋ ਵੀ ਪੇਟੀ ਨੂੰ ਲੌਕ ਕੌਣ ਕਰਦਾ, ਉਹਦੀ ਚਾਬੀ ਕਿਹਦੇ ਕੋਲ ਹੁੰਦੀ ਹੈ? ਠੀਕ ਹੈ, ਤਾਂ ਫਿਰ ਸਿਰਫ ਪਰਸਨ ਲੱਭ ਲੈਣਾ ਹੀ ਮਸਲੇ ਦਾ ਹੱਲ ਨਹੀਂ ਹੈਗਾ। ਮੰਨ ਲਓ ਅਸੀਂ ਚਾਰ ਭਰਾ ਹਾਂ, ਸਾਡੇ ਚਾਰਾਂ ਭਰਾਵਾਂ 'ਚੋਂ ਕੋਈ ਇੱਕ ਪਰਸਨ ਅਸੀਂ ਲੱਭ ਲਿਆ ਕਿ ਇਸ ਬੰਦੇ ਨੇ ਆਹ ਕੰਮ ਕੀਤਾ, ਇਹ ਕੋਈ ਹੱਲ ਨਹੀਂ ਹੈਗਾ। ਇਹ ਤਾਂ ਸਿਰਫ ਅਸੀਂ ਜਿਹੜੀ ਹੈ ਨਬਜ ਫੜੀ ਹੈ ਕਿ ਰੋਗ ਹੈ ਕਿਵੇਂ, ਉਹਦਾ ਇਲਾਜ ਕਿਵੇਂ ਕਰਨਾ, ਇਹ ਸਿਚੁਏਸ਼ਨਲ ਹੁੰਦਾ। ਹਰੇਕ ਘਰ ਦੇ ਵਿੱਚ ਅਲੱਗ ਅਲੱਗ ਹਾਲਾਤ ਨੇ, ਉੱਥੇ ਕੀ ਕਮੀ ਹੈ, ਕੀ ਗੱਲਬਾਤ। ਉਹ ਮੈਂ ਇੱਕ ਕੇਸ ਤੁਹਾਡੇ ਨਾਲ ਕਿਵੇਂ ਅਸੀਂ ਹੱਲ ਕੀਤਾ ਉਹ ਸ਼ੇਅਰ ਕਰੂੰਗਾ, ਤੁਹਾਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਸਮਝ ਲੱਗ ਜਾਏਗੀ। ਠੀਕ ਹੈ, ਮੈਜਿਕ ਵੱਲ ਆਉਂਦੇ ਹਾਂ। ਇਹ ਮੇਰੇ ਕੋਲ ਇੱਕ ਖਾਲੀ ਬਾਕਸ ਹੈ, ਇਹਦੇ ਵਿੱਚ ਆ ਮੇਰਾ ਖਾਲੀ ਹੱਥ ਹੈ, ਬਾਕਸ ਖਾਲੀ ਹੈ। ਮੈਂ ਇੱਕ ਕੋਸ਼ਿਸ਼ ਕਰੂੰਗਾ ਜਾਦੂ ਕਰਨ ਦੀ। ਜਾਦੂ ਹੁੰਦਾ ਹਾਥੀ ਪੈਦਾ ਹੋ ਸਕਦੇ ਆ? ਹਾਂਜੀ ਹੋ ਸਕਦੇ ਆ, ਨਹੀਂ ਹੋ ਸਕਦੇ, ਪਰ ਮੈਂ ਕੁਛ ਵੀ ਕਰ ਸਕਦਾ। ਇਹ ਆਪਣੇ ਕੋਲ ਖਾਲੀ ਬਾਕਸ, ਉਸੇ ਤਰ੍ਹਾਂ ਫਿਰ ਮੈਂ ਖਾਲੀ ਹੱਥ ਇਸ ਖਾਲੀ ਬਾਕਸ ਦੇ ਵਿੱਚ ਪਾਊਂਗਾ। ਠੀਕ ਹੈ, ਉਸੇ ਤਰ੍ਹਾਂ ਮੈਂ ਫਿਰ ਇੱਕ ਹੋਰ ਬਕਸਾ ਪੈਦਾ ਕਰੂੰਗਾ। ਤਾੜੀਆਂ ਮਾਰਨ ਦਾ ਕੋਈ ਨੁਕਸਾਨ ਨਹੀਂ ਹੁੰਦਾ, ਤੁਸੀਂ ਕਰੀ ਜਾਓਗੇ, ਮੈਂ ਉਨੀ ਦੇਰ ਤਾੜੀਆਂ ਉਸਦੀ ਪਾਵਰ ਡਬਲ ਹੋ ਜਾਂਦੀ, ਉਸਨੂੰ ਸਾਰੇ ਪਰਿਵਾਰ ਵਾਲੇ ਵੀ ਪਕੜਨ ਵਾਲੇ ਹੁੰਦੇ ਨੇ, ਲੇਕਿਨ ਉਹ ਫਿਰ ਵੀ ਪਕੜਿਆ ਨਹੀਂ ਜਾਂਦਾ, ਉਸ ਵਿੱਚ ਡਬਲ ਪਾਵਰ ਕਿੱਦਾਂ ਆ ਜਾਂਦੀ? ਜੀ ਬਿਲਕੁਲ, ਤੁਹਾਡਾ ਸਵਾਲ ਬਹੁਤ ਵਧੀਆ ਹੈ। ਇਸ ਗੱਲ ਨੂੰ ਮੈਂ ਇੱਕ ਵਾਰੀ ਰੋਕ ਕੇ, ਜੀਵਨ ਸਰ ਧਿਆਨ ਪਲੀਜ਼ ਤੁਸੀਂ ਕੰਸਟੈਂਟ ਇੱਥੇ ਰੱਖੋ, ਇਸ ਤਰ੍ਹਾਂ ਕਰਕੇ ਨਾ ਬੋਲਦੇ ਜਾਵਾਂਗੇ, ਕਿਉਂਕਿ ਇਹ ਸਭ ਤੋਂ ਕੰਮ ਦੀਆਂ ਗੱਲਾਂ ਜਿਹੜੀਆਂ ਆਪਾਂ ਹੁਣ ਕਰ ਰਹੇ ਹਾਂ। ਜਿਹੜੀ ਗੱਲ ਇਹਨਾਂ ਨੇ ਪਹਿਲੇ ਕੀਤੀ ਕਿ ਮੈਂ ਇਸ ਤਰ੍ਹਾਂ ਕਰਕੇ ਡਾਂਗ ਫੜ ਕੇ ਦੇਖੀ, ਉਹਦੀ ਮੈਂ ਮਿਸਾਲ ਪਹਿਲਾਂ ਤੁਹਾਨੂੰ ਮਾਊ ਵਾਲੀ ਦੇ ਚੁੱਕੀ। ਠੀਕ ਹੈ ਨਾ, ਸਾਨੂੰ ਲੱਗਦਾ ਕਿ ਮਾਊ ਹੈਗਾ, ਸਾਨੂੰ ਸੁਪਨੇ ਦੇ ਵਿੱਚ ਚੀਜ਼ਾਂ ਦਿਖਾਈ ਦਿੰਦੀਆਂ ਪਰ ਐਕਚੁਅਲੀ ਹੁੰਦੀਆਂ ਨੇ। ਠੀਕ ਹੈ, ਉਸੇ ਤਰ੍ਹਾਂ ਜਿਵੇਂ ਇਹਨਾਂ ਨੇ ਕਿਹਾ ਸੀ ਕਿ ਸਾਡੇ ਕੋਲੋਂ ਉਹ ਡਾਂਗ ਵਾਲੀ ਜਨਾਨੀ ਲੰਘ ਗਈ, ਜੇ ਇਹਨਾਂ ਦੀ ਥਾਂ ਤੇ ਮੈਂ ਹੁੰਦਾ, ਮੈਨੂੰ ਇਹ ਮਹਿਸੂਸ ਹੋ ਰਿਹਾ ਤਾਂ ਕਿ ਸਾਡੇ ਪਰਿਵਾਰ ਦਾ ਕੋਈ ਮੈਂਬਰ ਨਹੀਂ, ਕੋਈ ਅਦਰ ਪਰਸਨ ਹੈ, ਤਾਂ ਮੈਂ ਤਾਂ ਭਾਈ ਜੱਫਾ ਪਾ ਲੈਣਾ ਸੀ ਆਪਣੀ ਆਪਣੀ। ਠੀਕ ਹੈ ਨਾ, ਕਿਉਂਕਿ ਸਾਡੇ ਦਿਮਾਗ 'ਚ ਡਰ ਹੀ ਇੰਨਾ ਬੈਠਾ ਹੋਇਆ ਹੈ ਕਿ ਸਾਨੂੰ ਲੱਗਦਾ ਹੈ ਕਿ ਇਹ ਕੋਈ ਸਾਡਾ ਨੁਕਸਾਨ ਨਾ ਕਰ ਦੇ ਜਾਂ ਕੁਛ ਨਾ ਕਰ ਦੇ। ਹੋ ਸਕਦਾ ਉਹ ਨਾ ਹੋ, ਕਿਉਂਕਿ ਸੱਚੀ ਮੁੱਚੀ ਦੀ ਜਨਾਨੀ ਹੋਵੇ, ਕੋਈ ਚੋਰੀ ਕਰਨ ਆਈ ਹੋਵੇ, ਕੁਛ ਹੋਰ ਹੋ ਸਕਦਾ। ਠੀਕ ਹੈ ਨਾ, ਪਰ ਇਹ ਦਾਅਵੇ ਨਾਲ ਇਹ ਨਹੀਂ ਕਹਿ ਸਕਦੇ ਕਿ ਵਾਕਿਆ ਭੂਤ ਹੀ ਸੀ। ਦੁਨੀਆ ਦੇ ਵਿੱਚ ਅੱਜ ਤੱਕ ਕਿਸੇ ਵੀ ਲੈਬ ਦੇ ਵਿੱਚ ਇਹ ਕੋਈ ਸਾਬਤ ਨਹੀਂ ਹੋ ਸਕਿਆ ਕਿ ਕੋਈ ਭੂਤ ਪ੍ਰੇਤ ਵਰਗੀ ਚੀਜ਼ ਹੁੰਦੀ। ਠੀਕ ਹੈ, ਤੁਸੀਂ ਬਹੁਤ ਵਧੀਆ ਸਵਾਲ ਕੀਤਾ ਕਿ ਉਹਦੀ ਪਾਵਰ ਦੁੱਗਣੀ ਕਿੱਦਾਂ ਹੋ ਜਾਂਦੀ ਹੈ। ਉਹਦੇ ਵਿੱਚ ਇੱਕ ਲਾਈਨ ਮੈਨੂੰ ਯਾਦ ਆਉਂਦੀ ਹੈ, ਕਹਿੰਦੇ ਕਹਿੰਦੇ ਨੇ ਸਿਆਣੇ ਜੱਫਾ ਮਾੜਾ ਅੰਨੇ ਦਾ, ਕਹਿੰਦੇ ਨੇ ਸਿਆਣੇ ਜੱਫਾ ਮਾੜਾ ਅੰਨੇ ਦਾ, ਤੇ ਜੱਟ ਨਾਲ ਰੌਲਾ ਲੋਕੋ ਵੱਟ ਬੰਨੇ ਦਾ, ਤੇ ਬੁਰਾ ਇਹ ਵਿਛੋੜਾ ਚਮਕੀਲੇ ਭਾਈ ਦਾ, ਤੇ ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈ। ਅੰਨੇ ਦਾ ਜੱਫਾ ਕਿਉਂ ਖਾਸ ਮਾੜਾ? ਪਾਵਰ ਤਾਂ ਉਹਦੇ ਵਿੱਚ ਵੀ ਉਨੀ ਤੇ ਸਾਡੇ ਵਿੱਚ ਵੀ ਉਨੀ ਹੈ। ਠੀਕ ਹੈ, ਉਹਦੇ 'ਚ ਕੀ ਹੁੰਦਾ ਹੈ ਕਿ ਉਹਨੂੰ ਪਤਾ ਕਿ ਮੈਨੂੰ ਦਿਸ ਨਹੀਂ ਰਿਹਾ, ਅੰਨੇ ਨੂੰ ਦਿਸ ਨਹੀਂ ਰਿਹਾ ਹੁੰਦਾ। ਉਹ ਜਦੋਂ ਜੱਫਾ ਮਾਰ ਲੈਂਦਾ ਨਾ, ਤੇ ਉਹ ਸਾਰਾ ਜ਼ੋਰ ਸਰੀਰ ਤਨ ਮਨ ਦੇ ਨਾਲ ਉੱਥੇ ਲਾ ਦਿੰਦਾ,
ਵੀ ਇੱਕ ਵਾਰੀ ਮੇਰੇ ਕੋਲ ਛੁੱਟ ਗਿਆ ਨਾ ਤੇ ਮੇਰੇ ਕੋਲ ਖੜੋਤਾ ਮੇਰੇ ਪਕੜ ਚ ਨਹੀਂ ਹੋਣਾ ਇਹ ਉਹ ਕੰਸਟੈਂਟ ਉੱਥੇ ਕਰ ਲੈਂਦਾ ਫੋਕਸ ਉੱਥੇ ਕਰ ਲੈਂਦਾ ਤਾਂ ਕਰਕੇ ਅੰਨੇ ਦਾ ਜੱਫਾ ਮਾੜਾ ਗਿਣਿਆ ਗਿਆ ਵੀ ਉਹਦੇ ਤੋਂ ਨਹੀਂ ਬੰਦਾ ਛੁੱਟ ਸਕਦਾ ਚਾਹੇ ਉਹਦੇ ਦੁੱਗਣੀ ਪਾਵਰ ਵਾਲਾ ਹੋਵੇ ਜਦੋਂ ਅਸੀਂ ਆਪਦੇ ਧਿਆਨ ਨੂੰ ਇੱਕ ਥਾਂ ਤੇ ਫੋਕਸ ਕਰ ਲੈਂਦੇ ਹਾਂ ਤੇ ਸਾਡੀ ਪਾਵਰ ਨੈਚੁਰਲੀ ਦੁੱਗਣੀ ਹੋ ਜਾਂਦੀ ਇਸੇ ਤਰ੍ਹਾਂ ਜਿਹੜੇ ਮਾਨਸਿਕ ਰੋਗੀ ਹੁੰਦੇ ਨੇ ਉਹਨਾਂ ਦੀ ਪਾਵਰ ਦੁੱਗਣੀ ਹੋਣ ਦਾ ਵੀ ਇਹ ਸਿਸਟਮ ਹੈ ਕਿ ਉਹਨਾਂ ਨੂੰ ਨਾ ਤਾਂ ਫਿਕਰ ਹੁੰਦਾ ਹੈ ਕਿ ਮੈਂ ਕੰਮ ਤੇ ਜਾਣਾ ਨਾ ਉਹਨਾਂ ਨੂੰ ਫਿਕਰ ਹੁੰਦਾ ਹੈ ਕਿ ਮੈਂ ਬੱਚੇ ਪਾਲਣੇ ਨਾ ਉਹਨਾਂ ਨੂੰ ਪੜ੍ਹਾਈ ਦਾ ਫਿਕਰ ਹੁੰਦਾ ਉਹਦੇ ਦੁਆਲੇ ਸਾਰਾ ਪਰਿਵਾਰ ਕੇਂਦਰਿਤ ਹੁੰਦਾ ਉਹ ਕਿਸੇ ਦੇ ਉੱਪਰ ਧਿਆਨ ਨਹੀਂ ਦੇ ਰਿਹਾ ਹੁੰਦਾ ਤੇ ਜਦੋਂ ਉਹਨੂੰ ਇਹ ਲੱਗਦਾ ਕਿ ਮੈਂ ਇਹ ਮੈਂ ਤਾਂ ਪਖੰਡ ਹੀ ਕਹਾਂਗਾ ਵੈਸੇ ਵੀ ਜੇ ਮੈਂ ਪਖੰਡ ਜਾਏ ਮੈਂ ਨਾਟਕ ਕਰਦਾ ਰਹਾਂਗਾ ਤੇ ਇਹ ਸਾਰਾ ਧਿਆਨ ਮੇਰੇ ਤੇ ਬਣਿਆ ਰਹੇਗਾ ਤੇ ਮੈਨੂੰ ਕੰਮ ਤੋਂ ਜਾਂ ਕਿਸੇ ਚੀਜ਼ ਤੋਂ ਰੋਕਿਆ ਜਾਏਗਾ ਵੀ ਤੂੰ ਨਾ ਕਰ ਕੋਈ ਗੱਲ ਨਹੀਂ ਠੀਕ ਹੈ ਤਾਂ ਜਦੋਂ ਉਹਦਾ ਧਿਆਨ ਇੱਕ ਚੀਜ਼ ਤੇ ਫੋਕਸ ਹੋਗਾ ਕਿ ਮੈਂ ਆਪਦੇ ਆਪ ਨੂੰ ਪ੍ਰੂਵ ਕਰਨਾ ਕਿ ਮੇਰੇ 'ਚ ਭੂਤ ਹੈਗਾ ਤੇ ਉਹਦਾ ਇੱਕ ਥਾਂ ਤੇ ਫੋਕਸ ਹੋ ਗਿਆ ਜਦੋਂ ਤੇ ਉਦੋਂ ਫਿਰ ਉਹਦੀ ਪਾਵਰ ਨੈਚੁਰਲੀ ਦੁੱਗਣੀ ਉਹ ਹੋ ਜਾਂਦੀ ਹੈ ਕਿਉਂਕਿ ਜਦੋਂ ਉਹ ਫੋਕਸ ਇੱਕ ਥਾਂ ਤੇ ਹੋ ਗਿਆ ਪਰ ਇਹਦੇ ਪਿੱਛੇ ਤੁਸੀਂ ਕਹੋ ਕਿ ਕੋਈ ਭੂਤ ਪ੍ਰੇਤ ਦੇ ਆਤਮਾ ਕੰਮ ਕਰ ਰਹੀ ਹੈ ਤਾਂ ਬਿਲਕੁਲ ਗਲਤ ਇੱਕ ਐਗਜ਼ਾਮਪਲ ਮੈਂ ਇਸ ਚੀਜ਼ ਦੀ ਹੋਰ ਦਿਆਂਗਾ ਭਵਰਾਂ ਤੁਸੀਂ ਸਾਰਿਆਂ ਨੇ ਸ਼ਬਦ ਸੁਣਿਆ ਹੋਣਾ ਜਿਹੜਾ ਭਵਰਾ ਹੁੰਦਾ ਨਾ ਉਹਨੂੰ ਜਿੰਨੇ ਪਰ ਚਾਹੀਦੇ ਆ ਉਹਦੇ ਵੇਟ ਅਨੁਸਾਰ ਉੱਡਣ ਵਾਸਤੇ ਠੀਕ ਹੈ ਉਹਦੇ ਜਿਹੜੇ ਪਰ ਹੈਗੇ ਨਾ ਉਹ ਆਪਦੇ ਜਿੰਨੇ ਐਕਚੁਅਲ ਚਾਹੀਦੇ ਉਹਦੇ ਤੋਂ 10% ਨੇ ਸਿਰਫ ਜੇ ਉਹਨੂੰ ਕਿਲੋ ਦੇ ਪਰ ਚਾਹੀਦੇ ਨੇ ਨਾ ਤੇ 100 ਗ੍ਰਾਮ ਦੇ ਪਰ ਨੇ ਉਹਦੇ ਠੀਕ ਹੈ ਪਰ ਫਿਰ ਵੀ ਉੱਡ ਰਿਹਾ ਫਿਰ ਵੀ ਉੱਡ ਰਿਹਾ ਕਿਉਂਕਿ ਉਹਨੂੰ ਆਪਦੀ ਸੀਮਾਵਾਂ ਦਾ ਨਹੀਂ ਪਤਾ ਵੀ ਮੇਰੀ ਸੀਮਾ ਕਿੱਥੋਂ ਤੱਕ ਜਦੋਂ ਉਹ ਆਪਦੇ ਆਪ ਨੂੰ ਫੋਕਸ ਕਰ ਲੈਂਦਾ ਨਾ ਉਹਨਾਂ ਹੀ ਪਰਾਂ ਦੇ ਉੱਪਰ ਉਹ ਉੱਡ ਜਾਂਦਾ ਮਤਲਬ ਕਿਸੇ ਵੀ ਇੱਕ ਥਾਂ ਤੇ ਤੁਸੀਂ ਫੋਕਸ ਕਰ ਲਓ ਤੁਸੀਂ ਪੜ੍ਹਾਈ ਕਰਨੀ ਹੈ ਤੁਸੀਂ ਬਿਜ਼ਨਸ ਕਰਨਾ ਤੁਸੀਂ ਕੁਛ ਵੀ ਕਰਨਾ ਤੁਹਾਡੀ ਪਾਵਰ ਨੈਚੁਰਲੀ ਦੁੱਗਣੀ ਹੋ ਜਾਏ ਇਹਦੇ ਪਿੱਛੇ ਕੋਈ ਭੂਤ ਪ੍ਰੇਤ ਤੇ ਆਤਮਾ ਦਾ ਕਾਰਨ ਨਹੀਂ ਹੁੰਦਾ ਐਨੀ ਅਦਰ ਕੁਐਸਚਨ ਸੈਕਿੰਡ ਕੁਐਸਚਨ ਇਹ ਕਿ ਆਫਟਰ ਉਸ ਪ੍ਰੋਬਲਮ ਜਦੋਂ ਪ੍ਰੋਬਲਮ ਕ੍ਰੀਏਟ ਹੁੰਦੀ ਉਦੋਂ ਤਾਂ ਉਸ ਇਨਸਾਨ ਨੈਚੁਰਲੀ ਹੈ ਕਿ ਆਪਣੀ ਅਵਸਥਾ ਤੋਂ ਬਾਹਰ ਹੁੰਦਾ ਬਟ ਆਫਟਰ ਉਸ ਨੂੰ ਕੁਝ ਪਤਾ ਹੀ ਨਹੀਂ ਹੁੰਦਾ ਕਿ ਮੇਰੇ ਨਾਲ ਕੁਝ ਹੋਇਆ ਹੈ ਇੱਕ ਦਿਮਾਗੀ ਅਵਸਥਾ ਤੁਸੀਂ ਸਾਰਿਆਂ ਨੇ ਇਲਾਜ ਸੰਭਵ ਹੈ ਹਾਂ ਉਹਨਾਂ ਬਾਰੇ ਦੱਸਦਾ ਠੀਕ ਹੈ ਲੈਟ ਅਸ ਹੋਪ ਫੋਰ ਬੈਸਟ ਬਟ ਵੀ ਆਰ ਆਲਵੇਜ਼ ਰੈਡੀ ਫੋਰ ਹਾਰਡ ਐਂਡ ਕ੍ਰਿਟੀਕਲ ਸਿਚੁਏਸ਼ਨ ਆਪਾਂ ਉਮੀਦ ਸਭ ਤੋਂ ਵਧੀਆ ਦੀ ਕਰਾਂਗੇ ਅਤੇ ਤਿਆਰ ਸਭ ਤੋਂ ਮਾੜੇ ਵਾਸਤੇ ਰਹਾਂਗੇ ਬਰਾਬਰ ਲੰਬਾਈ ਦੇ ਮੈਂ ਇਹ 3 ਪੀਸ ਕੱਟ ਲਿਆ ਮੈਂ ਕੀ ਕਰਾਂਗਾ ਕਿ ਮੈਂ ਤੁਹਾਡੇ ਸਾਹਮਣੇ ਇਹਦੇ ਉੱਪਰ ਜਾਦੂ ਲਗਾਵਾਂਗਾ ਆਪਣਾ ਜਾਦੂ ਕਿਸ ਤਰ੍ਹਾਂ ਦਾ ਹੁੰਦਾ ਭੁੱਲ ਗਏ ਆਰਾਮ ਨਾਲ ਖਿੱਚਣੀ ਜ਼ੋਰ ਨਾਲ ਨਹੀਂ ਖਿੱਚਣੀ ਠੀਕ ਹੈ ਹੌਲੀ ਹੌਲੀ ਕਰਕੇ ਆਰਾਮ ਨਾਲ ਕਿਸੇ ਵੀ ਖਿੱਚੋ ਤੁਸੀਂ ਮੈਚ ਕਰੋ ਆਪਸ ਵਿੱਚ ਇਹਨਾਂ ਰੱਸੀਆਂ ਲੈਂਥ ਇਹਨਾਂ ਦੀ ਮੈਚ ਕਰੋ ਹਾਂਜੀ ਹੁਣ ਟ੍ਰਿਕ ਕੀ ਹੈ ਵੀ ਜੇ ਇਹਦੇ ਬਾਰੇ ਆਪਾਂ ਡੈਫੀਨੇਸ਼ਨ ਕਰਨ ਲੱਗੀ ਤਾਂ ਫਿਰ ਉਹ ਪਹਿਲਾਂ ਵਾਲੀ ਗੱਲ ਵੀ ਤੁਹਾਡੇ ਘਰੇ ਜੀ ਕਿਸੇ ਨੇ ਭੂਤ ਬੰਨੀ ਹੋਈ ਸੀ ਮੈਂ ਖਿੱਚ ਕੇ ਲੰਬੀ ਕਰਤੀ ਮੈਂ ਖਿੱਚ ਕੇ ਛੋਟੀ ਕਰਤੀ ਕੁਛ ਵੀ ਆਪਾਂ ਕਹਿ ਸਕਦੇ ਠੀਕ ਹੈ ਐਕਚੁਅਲੀ ਕੀ ਹੈ ਕਿ ਮੈਂ ਤੁਹਾਨੂੰ 3 ਬਰਾਬਰ ਰੱਸੀਆਂ ਦਿਖਾਈਆਂ ਦਿਖਾਈਆਂ ਠੀਕ ਹੈ ਜਦੋਂ ਤੁਸੀਂ ਤੇ ਉਦੋਂ ਵੱਡੀਆਂ ਛੋਟੀਆਂ ਸੀ ਚੱਕਰ ਕੀ ਹੈ ਐਕਚੁਅਲੀ ਇਹ ਕਦੇ ਬਰਾਬਰ ਸੀ ਨਹੀਂ ਮੈਂ ਕੀ ਕੀਤਾ ਜਿਹੜੀ ਸੈਂਟਰ ਵਾਲੀ ਰੱਸੀ ਹੈ ਇਹ ਇੱਦਾਂ ਦੀ ਇੱਦਾਂ ਰੱਖੀ ਜਿਹੜੀ ਛੋਟੀ ਰੱਸੀ ਸੀ ਇਹਨੂੰ ਗੋਲ ਕਰ ਲਿਆ ਜਿਹੜੀ ਵੱਡੀ ਰੱਸੀ ਸੀ ਉਹਨੂੰ ਵੀ ਗੋਲ ਕਰ ਲਿਆ ਇਹ ਇਹਦੇ ਵਿੱਚੋਂ ਦੀ ਟਪਾ ਦਿੱਤੀ ਠੀਕ ਹੈ ਜੋੜ ਦੇ ਉੱਪਰ ਮੈਂ ਆਪਣਾ ਹੱਥ ਰੱਖ ਲਿਆ ਫਿਰ ਜਿਹੜੀ ਇਹ ਰੱਸੀ ਸੀ ਇਹਨੂੰ ਮੈਂ ਇਹਦੇ ਬਰਾਬਰ ਕਰ ਦਿੱਤਾ ਉਹਨੇ ਤੁਹਾਨੂੰ ਉੱਪਰੋਂ ਵੀ 3 ਬਰਾਬਰ ਦਿਸੀਆਂ ਥੱਲੋਂ ਵੀ 3 ਬਰਾਬਰ ਦਿਸੀਆਂ ਜਦੋਂ ਮੈਂ ਤੁਹਾਨੂੰ ਬਰਾਬਰ ਦਿਖਾਣੀ ਹੈ ਇੱਕ ਰੱਸੀ ਮੈਂ ਵੱਖਰੀ ਕਰ ਲੈਣਾ ਤੁਹਾਨੂੰ ਲੱਗਦਾ ਵੀ 2 ਐਸਾ ਤਾਂ ਜੀ ਫੜੀਆਂ ਹੋਈਆਂ ਇੱਕ ਐਸਾ ਤਾਂ ਜੀ ਫੜੀਆ ਤੁਹਾਨੂੰ ਬਰਾਬਰ ਦਿਸਦੀ ਜਦੋਂ ਮੈਂ ਉਹਨੇ ਵੱਡੀ ਛੋਟੀ ਦਿਖਾਣੀ ਜੇ ਮੈਂ ਸਿੱਧਾ ਖਿੱਚਿਆ ਤੁਹਾਨੂੰ ਪਤਾ ਲੱਗੇਗਾ ਵੀ ਆਹ ਤਾਂ ਮੋੜ ਕੇ ਕੱਢੀ ਹੋਈ ਹੈ ਇਸ ਕਰਕੇ ਮੈਨੂੰ ਹੱਥ ਦੇ ਵਿੱਚ ਇਸ ਤਰ੍ਹਾਂ ਕਰਕੇ ਕਰ ਲਿਆ
एक एक करके जो रस्सी कटी उदो ही वीडी छोटी ठीक है सर मेरे दिमाग से गाल से पर बोलिंग तुसी लेट बोल दे ना इस करके ही करनी पहले वाले ट्रिक बारे आना एक्चुअली अदे जादूगर दा पहले ही हां जी अदे पहले ही जादूगर बिल्कुल बिल्कुल आजकल के बच्चे बड़े होशियार है मैं तो आप सोचता कि मैं गलती कर ली थोड़ा समय पहले जन्म ले लिया जी आजकल बंदा तो मैं ज्यादा होशियार होना सीखा तुम्हारे जो कोई एक पर्सन जेड़ा दस सकता होवे कि ये ट्रिक किवें होया हां जी तुसी ज्यादा होशियार हो तो नहीं नहीं समझ लगी जे लगी तो बोलो कोई हां जी ना कुछ भी नहीं बिल्कुल गम ना लगाईया सर रोल है विच का ओ ना कट्टा के तरह अलग अलग ये तो सारा ये समझ आ गया सर एक अलग अलग हो जाएगा ना वही मैं कह रहा थे वो तो जेड़ा मैं कीता सी हो गया ना हां इस तरह किदा आया समझ लगी सर जब ये कटया सी ये मुड़ी हुई सी पहले ही वो वाली हुई सी तुसी मेनू करके दिखा सकदे हो तुहानू मैं भेज देना ਤੁਸੀਂ ਜਿਵੇਂ ਮਰਜ਼ੀ ਮੋੜ ਤਰੋੜ ਕੇ ਕਰ ਲਓ ਉਹਨੂੰ ਫਿਰ ਕੱਟੋਗੇ ਤਾਂ ਇਸ ਤਰ੍ਹਾਂ ਬਣ ਜਾਏਗਾ ਸਰ ਕੋਸ਼ਿਸ਼ ਕਰਦੇ ਇਸ ਤਰ੍ਹਾਂ ਆਪਾਂ ਕੱਟ ਲੈਨੇ ਤਾਂ ਬਣ ਜਾਂਦਾ ਠੀਕ ਹੈ ਤੁਸੀਂ ਸਾਰੇ ਜਣੇ ਜਾ ਟਰਾਈ ਕਰ ਸਕਦੇ ਆ ਇੱਕ ਪੇਜ ਲਓ ਕੋਈ ਵੀ ਅਖਬਾਰ ਦਾ ਕਾਪੀ ਦਾ ਸਿੰਪਲ ਤੁਸੀਂ ਜਦੋਂ ਇਸ ਤਰ੍ਹਾਂ ਕਰਕੇ ਉਹਦੀ ਇੱਕ ਲੰਬੀ ਲੜੀ ਬਣਾ ਕੇ ਉਹਨੂੰ ਗਮ ਨਾਲ ਆਪਸ ਵਿੱਚ ਜੋੜ ਦਿਓਗੇ ਜਦੋਂ ਤੁਸੀਂ ਇਹਨੂੰ ਵਿਚਕਾਰੋਂ ਕੱਟੋਗੇ ਠੀਕ ਹੈ ਤਾਂ ਉਦੋਂ ਕੀ ਹੋਏਗਾ ਕਿ ਉਹ ਦੋ ਅਲੱਗ-ਅਲੱਗ ਰਾਉਂਡ ਬਣ ਜਾਣਗੇ ਠੀਕ ਹੈ अगर तुसी चाहते हो कि एक लंबा राउंड बन जाए ठीक है तुसी इनू इस तरह नहीं जोड़ना तुसी इनू उल्टा करके जोड़ना सिर्फ इन्नी गल है राउंड वही बनेगा जदों तुसी चाहते हो कि यह लंबा राउंड ना बने तो दो पीस भी ना बनन ये रिंग बन के आपस दे विच वो कवर हो जाए जिवें आपां पहले करके दिखाई सी कि एक दूसरे दे विच फस जाण सिंपल कागज कट लिया उहनू एवें इत्थे लगा के एक ते दो वारी घुमा देना जो तुम दो बारी घुमा लोगे जो कटोगे तो रिंग आपस बन जाएगा जो थोड़े तो किसी कोई समझ लगी हो कि हो तो मैं दस सकते ओके हाँ जी उल्ट पुल्ट करके चारा दी किवें सही हो सकदे एक तां फिर भी गड़बड़ होएगी सर हैगे पूरे चार ही सी बिल्कुल सर तुहाडे सामने मैं कांच दा ग्लास लिया जे भी चार ही फिर सर हां जी सर दसो फिर हां जी किसे होर दे दिमाग च गल आई होवे समझ लगी किसे ने इस ट्रिक दी बिल्कुल सिंपल ट्रिक है तुसी हुणे ही कर सकदे तो तैयारी दी जरूरत नहीं है सर सारे नु पता है कि चंडीगढ़ यूनिवर्सिटी दा सर्टिफिकेट सही होगा ओके मैं दसदा तुहानू चंडीगढ़ यूनिवर्सिटी का पता है कि तुसी तो चलो एक परसन तो हो गया ठीक है एक अमेरिका दे विच शहर है पार्क फील्ड पी ए आर के एफ आई ई एल डी ठीक है अमेरिका का एक शहर है हुण मैं तो अमेरिका बारे कुछ लंबा जोड़ा जानता नहीं गा ठीक है इस तरह मैं एक ट्रिक किया एक दोस्त सी विचों तुहाडे वांगू काफ़ी सियाना सीगा उन्होंने कहा भी सारा अज फसे ने स्टेज पर अज तक इन्हों काबू कर लें इन्हों ओ जहाँ नाम दस जो मेरी मैमरी ही ना हो सके उन्होंने पार्क फील्ड किया जो मैं लिखा उस तो पहले दो ही पार्क फील्ड ही वो किवें हो गया पंजाबी यूनिवर्सिटी चलो कॉमन हो गया इन्होंने अमृतसर ही बोलना है ये किवें आगरा भी तो कह सकते छोटी जी गल है एक सोचने की गल है मैं मतलब दसन तो एक सिकिंडी लगावगा पर मैं थोड़ा लैवल चैक कर रहा कि तुम की सोच सकते फिफ्टी परसेंट सही उत्तर दिता थ्यूरी उ है कि मैं बाद लिखे है पर ये सारा सवाल हल नहीं होंगे 50% हल होंगे मान लो जो मैं लिख के विच रख के साइड पर कर दिता जो लास्ट परसन ने दसिया वो मैं किवें निकलिया ये सोचने की गल हाँ जी कोई होर मेरा दोस्त दसना चाहेगा एक्चुअली की है कि जो तुम ये ट्रिक करना है तो सामने 10-15% होने जरूरी ने ठीक है उन्होंने परसन के विचों तुहाडा एक भरोसेयोग साथी ਤੁਸੀਂ ਪਹਿਲਾਂ ਉਹਨੂੰ ਤਿਆਰ ਕਰੋਗੇ ਇੱਕ ਪਰਸਨ ਸਿਰਫ ਠੀਕ ਹੈ ਤੁਸੀਂ ਚਾਹੇ ਸਾਰਿਆਂ ਦੇ ਮਨਾਂ ਦੀ ਗੱਲ ਇੱਥੇ ਲਿਖ ਸਕਦੇ ਹੋ ਪਰ ਇੱਕ ਪਰਸਨ ਤੁਹਾਡਾ ਆਪਦਾ ਹੋਣਾ ਜ਼ਰੂਰੀ ਹੈ ਉਹ ਜੀਵਨ ਸਰ ਨੂੰ ਮੈਂ ਪਹਿਲੇ ਰਿਕੁਐਸਟ ਕੀਤੀ ਸੀ ਵੀ ਜਦੋਂ ਮੈਂ ਤੁਹਾਨੂੰ ਰਾਈਟਰ ਪੁੱਛਾਂਗਾ ਤੁਸੀਂ ਸ਼ਿਵ ਖੇੜਾ ਦੱਸਣਾ ਠੀਕ ਹੈ ਜਦੋਂ ਮੈਂ ਪਹਿਲੀ ਬਰਸੀ ਪਾਈ ਉਦੋਂ ਮੈਂ ਉਹਦੇ 'ਤੇ ਸ਼ਿਵ ਖੇੜਾ ਲਿਖ ਕੇ ਪਾ ਦਿੱਤੀ ਠੀਕ ਹੈ ਇੱਥੇ ਮੰਨ ਲਓ ਸ਼ਿਵ ਖੇੜਾ ਲਿਖਤਾ ਮੈਂ ਬਰਜੀ ਪਾ ਦਿੱਤੀ ਠੀਕ ਹੈ ਉਸ ਤੋਂ ਬਾਅਦ ਮੈਂ ਤੁਹਾਡੇ ਕੋਲ ਪੁੱਛਿਆ ਸ਼ਹਿਰ ਕੀ ਹੈ ਠੀਕ ਹੈ
ਤੁਸੀਂ ਸੋਚਿਆ ਕਿ ਮੇਰਾ ਉਹ ਸ਼ਹਿਰ ਲਿਖਿਆ ਗਿਆ ਵਿੱਚ, ਠੀਕ ਹੈ, ਤੁਹਾਡੇ ਕੋਲ ਪੁੱਛਣ ਤੋਂ ਬਾਅਦ ਮੈਂ ਕਿਹਾ ਤੁਸੀਂ ਸਾਰਿਆਂ ਨੂੰ ਦੱਸ ਦਿਓ, ਜੋ ਤੁਸੀਂ ਸਾਰਿਆਂ ਨੂੰ ਦੱਸਿਆ ਕਿਉਂਕਿ ਮੈਂ ਵੀ ਸੁਣ ਰਿਹਾ ਸੀ ਵਿੱਚ, ਤੇ ਮੈਂ ਉਹ ਫਿਰ 5 ਮਿੰਟ ਹੋਰ ਗੱਲਾਂ ਲਗਾ ਲਈਆਂ, ਤੁਹਾਡਾ ਧਿਆਨ ਸਾਰਿਆਂ ਦੇ ਉੱਧਰ ਹੋ ਗਿਆ, ਫਿਰ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਤੁਹਾਡੇ ਦੋਸਤ ਦਾ ਨਾਮ ਲਿਖ ਰਿਹਾ, ਲਿਖ ਐਕਚੁਅਲੀ ਅੰਮ੍ਰਿਤਸਰ ਰਿਹਾ ਸੀ, ਠੀਕ ਹੈ, ਅੰਮ੍ਰਿਤਸਰ ਲਿਖ ਕੇ ਵਿੱਚ ਪਾ ਦਿੱਤਾ, ਫਿਰ ਉਹਨਾਂ ਨੂੰ ਮੈਂ ਕਿਹਾ ਅੰਮ੍ਰਿਤਸਰ ਪੈ ਗਿਆ, ਫਿਰ ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਆਪਦੇ ਦੋਸਤ ਦਾ ਨਾਮ ਤੁਹਾਡੇ ਦਾ ਮੈਂ ਲਿਖ ਦਿੱਤਾ, ਪਾਇਆ ਤਾਂ ਅੰਮ੍ਰਿਤਸਰ ਸੀਗਾ, ਬਟ ਉਹਨਾਂ ਨੂੰ ਮੈਂ ਇਹ ਗੱਲ ਕਹਿ ਰਿਹਾ ਸੀ ਕਿ ਮੈਂ ਤੁਹਾਡੇ ਦੋਸਤ ਦਾ ਨਾਮ ਲਿਖਿਆ, ਠੀਕ ਹੈ, ਲਿਖ ਕੇ 2-4 ਮਿੰਟ ਗੱਲਾਂ ਇੱਧਰ ਉੱਧਰ ਕਰਦਾ ਰਿਹਾ ਮੈਂ, ਸਾਰਿਆਂ ਦਾ ਧਿਆਨ ਉਸ ਗੱਲ ਤੋਂ ਹਟ ਗਿਆ, ਫਿਰ ਉਹਨਾਂ ਨੂੰ ਮੈਂ ਕਿਹਾ ਤੁਸੀਂ ਸਾਰਿਆਂ ਨੂੰ ਦੱਸ ਦਿਓ, ਜਦੋਂ ਉਹਨਾਂ ਸਾਰਿਆਂ ਨੂੰ ਦੱਸਿਆ ਤੇ ਕਿਉਂਕਿ ਤੁਹਾਨੂੰ ਯਾਦ ਆ ਨਾ ਮੈਂ ਦੁਹਰਾ ਕੇ ਪੁੱਛਿਆ ਵੀ ਸੁਖਰਾਜ ਮੈਂ ਸ਼ਾਇਦ ਕਨਫਿਊਜ਼ ਸੀ, ਮੈਨੂੰ ਪੂਰਾ ਸੁਣਾਈ ਨਹੀਂ ਦਿੱਤਾ ਹੌਲੀ ਬੋਲੇ ਕਿ ਮੈਂ ਗਲਤ ਨਾ ਲਿਖ ਜਾਵਾਂ, ਫਿਰ ਮੈਂ ਉਹ ਸੁਖਰਾਜ ਲਿਖ ਕੇ ਵਿੱਚ ਪਾ ਦਿੱਤਾ, ਠੀਕ ਹੈ, ਲਿਖਿਆ ਤਾਂ ਮੈਂ ਸੁਖਰਾਜ, ਤੇ ਇਹਨਾਂ ਨੂੰ ਮੈਂ ਕਿਹਾ ਕਿ ਮੈਂ ਤੁਹਾਡੀ ਪਸੰਦੀਦਾ ਯੂਨੀਵਰਸਿਟੀ ਦਾ ਨਾਮ ਲਿਖ ਕੇ ਪਾ ਰਿਹਾ, ਠੀਕ ਹੈ, ਇਹਨਾਂ ਨੇ ਪੰਜਾਬੀ ਯੂਨੀਵਰਸਿਟੀ ਕਹਿ ਦੀ, ਮੈਂ ਕਹਿੰਦਾ ਸਾਰਿਆਂ ਨੂੰ ਪੰਜਾਬੀ ਯੂਨੀਵਰਸਿਟੀ ਪਸੰਦ ਹੈ, ਕਿਸੇ ਨੂੰ ਹੋਰ ਵੀ ਹੋ ਸਕਦੀ ਹੈ, ਕਈ ਪਰਸਨ ਐਸੇ ਵੀ ਨੇ ਪੰਜਾਬੀ ਯੂਨੀਵਰਸਿਟੀ ਦਾ ਨਾਮ ਹੀ ਨਾ ਸੁਣਿਆ ਹੋਏਗਾ, ਠੀਕ ਹੈ, ਲਾਸਟ ਪਰਚੀ ਤੇ ਮੈਂ ਪੰਜਾਬੀ ਯੂਨੀਵਰਸਿਟੀ ਲਿਖਿਆ ਵਿੱਚ ਪਾ ਦਿੱਤਾ, ਮੈਂ ਐਂ ਕਰਕੇ ਖੜ ਗਿਆ, ਮੈਂ ਕਿਹਾ ਵੀ ਹੁਣ ਮੈਂ ਇੱਧਰ ਹੱਥ ਨਹੀਂ ਲਗਾਉਣਾ, ਜਿਹੜਾ ਪਰਸਨ ਮੈਂ ਪਹਿਲਾਂ ਤਿਆਰ ਕਰ ਰੱਖਿਆ ਸੀ, ਜੀਵਨ ਸਰ ਨੇ ਸਹਿਯੋਗ ਕੀਤਾ ਮੇਰਾ ਸਕ੍ਰਿਪਟ ਦੇ ਵਿੱਚ, ਇਹਨਾਂ ਵਾਸਤੇ ਕਲੈਪਿੰਗ ਕਰ ਦਿਓ, ਹਾਂਜੀ ਤੁਸੀਂ ਆਪਣਾ ਪਸੰਦੀਦਾ ਰਾਈਟਰ ਦੱਸੋ, ਇਹਨਾਂ ਨੇ ਤੁਹਾਡੇ ਸਾਹਮਣੇ ਪੂਰੀ ਵਧੀਆ ਐਕਟਿੰਗ ਕੀਤੀ, ਸੋਚਣ ਦੀ 2 ਮਿੰਟ, ਠੀਕ ਹੈ, ਵੀ ਫਟਾਫਟ ਦੱਸ ਦੇਣ ਵੀ ਐਂ ਲੱਗੇ ਸਿੱਖਿਆ ਹੋਇਆ, ਠੀਕ ਹੈ, ਤੇ ਇਹ ਸਾਰਿਆਂ ਦੇ ਤੁਹਾਡੇ ਟੀਚਰ ਨੇ ਇਹਨਾਂ ਸੋਚਣ ਦਾ ਸਮਾਂ ਕਿਵੇਂ ਲਗਾ ਸਕਦੇ, ਮੇਰੀ ਹੈਲਪ ਕਰ ਰਹੇ ਸੀ, ਠੀਕ ਹੈ, ਉਹਨਾਂ ਨੇ ਅਜੀਬ ਖੇੜਾ, ਮੈਂ ਇੱਥੇ ਖੜਾ ਸੀ ਜਦੋਂ ਤੁਸੀਂ ਪਰਚੀਆਂ ਕੱਢੀਆਂ ਤੁਸੀਂ ਸਾਰੇ ਨਾਲ, ਇਹਨਾਂ ਟ੍ਰਿਕਸ 2-3 ਟ੍ਰਿਕ ਮੈਂ ਤੁਹਾਨੂੰ ਸਾਰਿਆਂ ਨੂੰ ਦੱਸੇ ਹੈ, ਬਾਕੀ ਮਨੋਰੰਜਨ ਨਾਲੋਂ ਜ਼ਿਆਦਾ ਤੁਸੀਂ ਜਿਹੜਾ ਮੈਂ ਗਿਆਨ ਦੀਆਂ ਗੱਲਾਂ ਕੀਤੀਆਂ ਨੇ ਉਸ ਗੱਲ 'ਤੇ ਧਿਆਨ ਦਿਓਗੇ, ਇਸ ਉਮੀਦ ਦੇ ਨਾਲ ਅਸੀਂ ਅੱਜ ਦਾ ਇਹ ਪ੍ਰੋਗਰਾਮ ਖਤਮ ਕਰਦੇ ਹਾਂ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜਾ ਇਹ ਆਪਾਂ ਮੈਜਿਕ ਵਰਕਸ਼ਾਪ ਲਗਾਈ ਹੈ ਨਾ, ਇਸਦਾ ਮਕਸਦ ਇਹ ਨਹੀਂ ਹੈ ਕਿ ਤੁਹਾਡਾ ਮਨੋਰੰਜਨ ਹੈ, ਆਪਣਾ ਇੱਕ ਇੱਥੇ ਸੈਂਟਰ ਹੈ ਔਰ ਸੈਂਟਰ ਦੇ ਵਿੱਚ ਸਿਰਫ ਨੌਲੇਜ ਦਿੱਤੀ ਜਾਂਦੀ ਹੈ, ਨਾ ਕਿ ਮਨੋਰੰਜਨ ਦੇ ਸਾਧਨ ਨੇ, ਕੋਈ ਕਲੱਬ ਨਹੀਂ ਹੈ, ਮੈਂ ਮੰਨਦੇ ਹਾਂ ਨਾ, ਜਿੱਥੇ ਸਿੱਖਿਆ ਲੈਣ ਲਈ ਆਈ ਉੱਥੇ ਸਿੱਖਿਆ ਹੀ ਮਿਲਦੀ ਹੈ ਔਰ ਸਿੱਖਿਆ ਲੈਣ ਲਈ ਧਿਆਨ ਲਗਾਉਣਾ ਪੈਂਦਾ। ਜੋ ਇਹਨਾਂ ਚੀਜ਼ਾਂ ਇਹਨਾਂ ਨੇ ਦੱਸੀਆਂ ਨੇ ਉਹ ਇਹੀ ਹੈ ਕਿ ਆਪਾਂ ਉਹਨਾਂ ਨੂੰ ਗਲਤ ਡਾਇਰੈਕਸ਼ਨ ਦਿੰਦੇ ਹਾਂ, ਪਤਾ ਨਹੀਂ ਉਹ ਬਾਬਾ ਹੈ ਜਾਂ ਉਹਨੂੰ ਕੁਝ ਹੋਰ ਚੀਜ਼ ਆਉਂਦੀ ਹੈ, ਹੈ ਉਸਦੀ ਕੀ ਹੈ ਕਲਾ, ਕਹਿੰਦੇ ਜਿਸਦੇ ਕੋਲ ਆਰਟ ਹੈ ਕਲਾ ਹੈ ਉਹ ਸਭ ਕੁਝ ਕਰ ਸਕਦਾ ਔਰ ਜਿਸਦੇ ਕੋਲ ਕਲਾ ਨਹੀਂ ਉਹ ਕੁਛ ਨਹੀਂ ਕਰ ਸਕਦਾ। ਜੇ ਸਾਡੀਆਂ ਅੱਖਾਂ ਦੇਖ ਸਕਦੀਆਂ ਹੁੰਦੀਆਂ ਤਾਂ ਅੰਧੇਰੇ ਵਿੱਚ ਵੀ ਸਾਨੂੰ ਨਜ਼ਰ ਆਉਣਾ ਸੀ। ਇਹ ਕੀ ਹੈ ਗਿਆਨ, ਔਰ ਇਹਨਾਂ ਨੇ ਜੋ ਵੀ ਦੱਸਿਆ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਔਰ ਸਾਨੂੰ ਗਿਆਨ ਕਿੰਨਾ ਦਿੱਤਾ, ਅਸੀਂ ਬੜੇ ਭਰਮ ਭੁਲੇਖੇ ਦੇ ਵਿੱਚ ਪਏ ਹੋਏ। ਮੇਨ ਚੀਜ਼ ਹੈ ਮਾਇੰਡ, ਮਾਇੰਡ ਦੇ ਨਾਲ ਸੋਚੋ, ਅੱਖਾਂ ਨਾਲ ਦੇਖੀ ਚੀਜ਼ ਗਲਤ ਹੋ ਸਕਦੀ ਹੈ ਲੇਕਿਨ ਜੋ ਦਿਮਾਗ ਨਾਲ ਸੋਚੀ ਚੀਜ਼ ਗਲਤ ਨਹੀਂ, ਸੋਚ ਕੇ ਜੇ ਚੀਜ਼ ਕਰਦੇ ਹਾਂ ਉਹ ਗਲਤ ਨਹੀਂ ਹੋਵੇਗੀ। ਇਹ ਆਪਣਾ ਕੰਮ ਸੀ ਨੌਲੇਜ, ਇਹ ਨਹੀਂ ਕਹਿਣਾ ਕਿ ਸਰ ਨੇ ਜਾਦੂ ਸਿਖਾਉਣਾ ਸ਼ੁਰੂ ਕਰ ਦਿੱਤਾ, ਹੈ ਕਿਉਂ ਸਰ ਜੀ, ਬਿਲਕੁਲ ਬਿਲਕੁਲ, ਪਰ ਜਾਦੂ ਹੋ ਗਿਆ ਉਹ ਨੌਲੇਜ।